जस्ती भी देख रहे हो तुसी, मैं केपी सिंह टू द पॉइंट विद सब का स्वागत करते हैं। करोना का कहर दस के, करोना तो हाहाकार दस के तुहानू सारयां डराया जा रहा, पर असी कोशिश करते हैं कि तुहानू समझाया जाए, जागरूक किया जाए असल विच की कुछ हो रहा। अज असी गल करनी है करोना वैक्सीनेशन की, वैक्सीन की डोज है जिहड़ी वो तुसी किवें लैनी है, टीका साडे कोले किहड़ा है, किहड़ा टीका भरोसेमंद है, किहड़ी डोज भरोसेमंद है, किन्ने दिनों का वक्फा होना चाहिए, यह सारी डिटेल में गल होनी चाहिए है। पर इस वैक्सीनेशन के विचाले जी रजिस्ट्रेशन शुरू हुई है 18 साल तो उपर के लोगों की, उसके उपर राजनीति भी हो रही है, सूबा सरकार ते केंद्र सरकार के विचाले टकराव भी है, ये सारे सवाल होने लाजमी है। असी इको सवाल करांगे, टीके की टेंशन क्यों? देश के सेहत मंत्री की कह रहे हैं, पंजाब के सेहत मंत्री की कह रहे हैं, तो दिल्ली के सेहत मंत्री की कह रहे हैं, पहला वो सुन लीजिए। सबसे बड़ी बात है कि जो वैक्सीन की बात है, जिसने इसको रोकना है वो भी हमारे को पूरी मात्रा में शेड्यूल के हिसाब से नहीं मिल रही, बड़ी कम मिल रही है। उसी कारण हमारा जो काम है उसमें बहुत सारी रुकावटें आ रही हैं। हमारे पास स्टाफ है, इंफ्रास्ट्रक्चर है, हमने सेंटर बना रखे हैं, प्लस हम कैंप्स लगा रहे हैं, लेकिन जेकर हमारे पास वैक्सीन पूरी आ जाए तो हम सारे लोगों को वैक्सीनेट करके तो हम इससे काफ़ी मैं कहता हूँ निजात पा सकते। 18 साल से ऊपर के हमारे नौजवान भाई बहन दोस्त, उनका भी वैक्सीनेशन शुरू होगा। और कल मैं देख रहा था कि हमारा जो कोविन प्लेटफॉर्म है शायद दुनिया का सबसे ज़्यादा बड़ा, सबसे ज़्यादा सफल, सबसे ज़्यादा डिजिटली टेक्नोलॉजिकली साउंड प्लेटफॉर्म, जिसके ऊपर एकदम सीमलेस तरीके से 15 करोड़ से ज़्यादा लोगों का वैक्सीनेशन, उनका रजिस्ट्रेशन हुआ। कल 3 घंटे के अंदर अंदर कोविन प्लेटफॉर्म को स्टार्ट करने के बाद मैंने देखा कि 88 लाख उसके ऊपर हमारे नौजवान अपने आप को वैक्सीनेशन के लिए बुक कर चुके थे। उस एज के ग्रुप को नहीं, अभी वैक्सीन नहीं है, वैक्सीन के लिए हमने कंपनी से रिक्वेस्ट की है, अभी जैसी वैक्सीन आती है तो आपको बताएंगे। कई राज्य हैं जो 1 मई से शुरू नहीं कर रहे हैं, तो क्या दिल्ली उसमें है, नहीं कर सकता? अभी आपको 1-2 दिन में बताते हैं, क्योंकि वैक्सीन तो सबसे इम्पोर्टेंट है ना, तैयारियां सारी हैं पर वैक्सीन होना जरूरी है। 1 दिन का ही समय बचाएंगे, ज्यादा वैक्सीन के बिना तो कैसे बता सकेंगे। सर, मौत के आंकड़ों को लेकर थोड़ा बहुत दीपक सवाल उठा रहा है कि जो शमशान घाट के जो आंकड़े आ रहे हैं और जो हमारे सरकारी डेटा में आंकड़े आ रहे हैं उसमें बहुत ज्यादा डिफरेंस है। देखिएगा, ये कोई राजनीति का समय नहीं है। आपको याद होगा पिछली बारी भी 6 महीने पहले भी उन्होंने ऐसा शोर मचाया था, सब कुछ ठीक था। कौन चाहेगा कि किसी भी चीज़, पहली बात तो कोई नहीं चाहता कि डेथ हो। एक बड़ा सवाल इस चर्चा में असं जो रखे, बड़ा सवाल असं यह रखे कि देश में करोना वैक्सीनेशन लिए सरकारां तो लोगों तक रेड का की है। लोगों को भी कई तरह के सवाल है, सरकारां दे आपस में बड़े सवाल है, सारे सवालों एड्रैस करना बनता। तो पैनल सा बहुत ही महत्वपूर्ण, सारे डॉक्टर्स है, सारे मैडिकल साइंस न जुड़े हुए हैं, पोलिटिकल साइंस के नाल इन्हें टक्कर हुई पी है, पर सवाल असल में लोगों का जनता का, उस सवाल इन्हें अगर रखना। डॉक्टर प्याला गर्ग सबका रजिस्ट्रार ने बाफरी यूनिवर्सिटी ऑफ हेल्थ साइंसिस से, तो लंबा चौड़ा ना दसदा है, मैं दस सकता कि इन्होंने बड़े आर्टिकल्स लिखे है करोना के बारे, तो अक्सर लोगों को जागरूक करते रहते हैं, एक कहते डरा नहीं है उन्होंने समझा। डॉक्टर गर्ग सर बहुत स्वागत है सर थोड़ा। शुक्रिया जी बहुत बहुत। डॉक्टर एच के बाली कार्डियोलॉजिस्ट ने, दिल के रोगों के माहर ने, तो दिल किन्ना लोगों का सरकार समझ आ रहा, तो लोगों के दिल दियाँ धड़कना क्यों वधदियाँ पईआं, ये रोजाना इन को बड़े केसिस होंदे आ, पर यह करोना वैक्सीनेशन के विचाले असल में लोगों का डर है कि वो इन्हें समझने की कोशिश करेंगे। डॉक्टर बाली सर बहुत स्वागत है सर थोड़ा। डॉक्टर बाली हरा भी बड़ा लंबा तजर्बा है। डॉक्टर श्याम सुंदर दीप्ती कम्यूनिटी मैडिसन के प्रोफेसर ने, तो ये कम्यूनिटी की गल करते हैं, इन्होंने बड़े आर्टिकल्स लिखे है, अक्सर इन्हों के आर्टिकल्स असं पढ़ते रहने हैं, तो किताबा भी इन्होंने लिखिया हुई, पर मैडिकल साइंस के विचाले हुण कम्यूनिटी मैडिसन किन्ना समझा जा रहा है, तो पोलिटिकल साइंस के विचाले कम्यूनिटी मैडिसन किन्ना समझा जा रहा है, ये बहुत सारे सवाल है डॉक्टर दीप्ती तो समझने की कोशिश करेंगे। डॉक्टर दीप्ती सर थोड़ा ही बहुत स्वागत है सर। डॉक्टर अमनीक सिंह बेदी ए वाइस प्रेजिडेंट ने IMA के, इंडियन मेडिकल एसोसीएशन के, तो इन्हों की बड़ी वो जिम्मेवारी हैगी है कि एक किस तरीके
ਲੋਕਾਂ ਵਿੱਚ ਆਪਣੀ ਗੱਲ ਪਹੁੰਚਾ ਰਿਹਾ ਅਤੇ ਅਕਸਰ ਇਹਨਾਂ ਦਾ ਸਵਾਲ ਹੁੰਦਾ ਕਿ ਡਾਕਟਰਸ ਦੀ ਗੱਲ ਬਹੁਤ ਘੱਟ ਹੋ ਰਹੀ ਹੈ, ਡਾਕਟਰ ਜਿਹੜੇ ਇਸ ਕਰੋਨਾ ਕਾਲ ਦੇ ਵਿਚਾਲੇ ਜਿਹੜੇ ਮਰੇ ਆ ਉਹਨਾਂ ਦੀ ਕੋਈ ਗੱਲ ਨਹੀਂ ਹੋ ਰਹੀ ਗੀ, ਉਹਨਾਂ ਨੂੰ ਕਰੋਨਾ ਵਾਰੀਅਰ ਕਿੰਨਾ ਐਲਾਨਿਆ ਗਿਆ, ਇਹ ਸਾਰੇ ਸਵਾਲ ਇਹਨਾਂ ਦੇ ਮਨਾਂ ਵਿੱਚ ਰਹਿੰਦੇ ਆ। ਪਰ ਵੈਕਸੀਨੇਸ਼ਨ ਅਤੇ IMA ਕੀ ਸੋਚਦੀ ਉਹ ਇਹਨਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਬੇਦੀ ਸਰ, ਤੁਹਾਡਾ ਬਹੁਤ ਸਵਾਗਤ ਹੈ ਸਰ। ਥੈਂਕ ਯੂ ਜੀ। ਮੈਂ ਸਾਰੇ ਮਹਿਮਾਨਾਂ ਤੋਂ ਅਪੀਲ ਕਰਦਾ ਕਿ ਜੇ ਤੁਸੀਂ ਸੰਖੇਪ ਵਿੱਚ ਗੱਲ ਰੱਖੋਗੇ ਤਾਂ ਅਸੀਂ ਜ਼ਿਆਦਾ ਗੱਲ ਕਰ ਸਕਾਂਗੇ ਇਸ ਮੁੱਦੇ 'ਤੇ। ਡਾਕਟਰ ਗਰਗ, ਪਹਿਲਾ ਸਵਾਲ ਤੁਹਾਨੂੰ ਸਰ। ਡਾਕਟਰ ਗਰਗ ਸਰ, ਟੀਕੇ ਦੀ ਟੈਨਸ਼ਨ ਕਿਉਂ ਇੰਨੀ? ਅਸੀਂ ਰਜਿਸਟ੍ਰੇਸ਼ਨ ਓਪਨ ਕਰਤੀ ਹੈ, ਰਜਿਸਟ੍ਰੇਸ਼ਨ ਓਪਨ ਕਰਦਾ ਹੀ ਹੜ੍ਹ ਆਖਿਆ, ਦੇਸ਼ ਦੇ ਸਿਹਤ ਮੰਤਰੀ ਕਹਿੰਦੇ ਆ 88 ਲੱਖ ਲੋਕ ਆ ਇੱਕੋਦਮ ਆ ਗਏ। ਸਰ, ਇਹਦਾ ਮਤਲਬ ਲੋਕ ਅੱਗੇ ਨਾਲੋਂ ਅਵੇਅਰ ਤਾਂ ਹੋਏ ਵੈਕਸੀਨੇਸ਼ਨ ਲਈ, ਪਰ ਸਾਡੇ ਕੋਲ ਸਰ ਵੈਕਸੀਨ ਹੈ ਨਹੀਂ। ਡਾਕਟਰ ਗਰਗ, ਦੇਖੋ ਅਸੀਂ ਸਾਰਾ ਕੁਝ ਨਾ ਅਨਪਲੈਨਡ ਕਰਦੇ ਹਾਂ, ਅਸੀਂ ਕੋਈ ਨਹੀਂ ਸੋਚਦੇ ਵੀ ਲੋਕ ਕੀ ਕਰਨਗੇ। ਆ ਫਟਾਫਟ ਜਦ ਇਹ ਐਡੀ ਵੱਡੀ ਹੁਣ ਕੁਛ ਦਿਨਾਂ ਤੋਂ ਚੱਲ ਰਹੀ ਹੈ ਜਿਹੜੀ ਮਹਾਂਮਾਰੀ, ਉਹਦੇ 'ਚ ਲੋਕਾਂ ਨੂੰ ਹੋ ਗਿਆ ਮਿਡਲ ਕਲਾਸ ਤਾਂ ਖਾਸ ਕਰਕੇ ਵੀ ਫਟਾਫਟ ਲਵਾਈਏ। ਫਿਰ ਪਹਿਲਾਂ ਤਾਂ ਵੱਜਦੇ ਸੀ ਵੀ ਨਹੀਂ ਲਵਾਉਣਾ, ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਸੌ ਸੀਗੇ ਡਰ। ਹੁਣ ਦੋ ਗੱਲਾਂ ਇਕੱਠੀਆਂ ਕਰਤੀਆਂ ਸਰਕਾਰ ਨੇ, ਇੱਕ ਪਾਸੇ ਤਾਂ ਕਹਿੰਦਾ ਵੀ ਸਟੇਟਾਂ ਦੀ ਗੱਲ ਪਾਤਾ ਵੀ ਸਟੇਟਾਂ ਆਪਦੇ ਕੋਲੋਂ ਲਾਉਣ, ਅਸੀਂ ਤਾਂ ਪੈਸਾ ਲਾਉਣਾ ਹੀ ਨਹੀਂ, ਜਦਕਿ ਕੌਮੀ ਜਿਹੜੀ ਸਾਡੀ ਨੀਤੀ ਹੈ ਉਹ ਸਾਰਾ ਵੈਕਸੀਨੇਸ਼ਨ ਕੇਂਦਰ ਲਗਾਉਂਦਾ। ਦੂਜਾ ਕਹਿ ਦਿੱਤਾ ਵੀ ਸਟੇਟਾਂ ਨੂੰ ਤੁਸੀਂ ਸਭ ਤੋਂ ਦੁੱਗਣੇ ਭਾਅ ਤੱਕ ਵੀ ਵੇਚ ਸਕਦੇ ਹੋ, ਤੋ ਕੰਪਨੀਆਂ ਨੂੰ ਪੂਰਾ ਮੁਨਾਫਾ ਦਿੱਤਾ। ਅਤੇ ਤੀਜਾ ਆਹ ਵੈਬਸਾਈਟ ਲਾਈ, ਉਹਦੇ 'ਚ ਸੋਚਿਆ ਹੀ ਨਹੀਂ ਵੀ ਇਹ ਤੁਸੀਂ ਮਲਟੀਪਲ 'ਚ ਉਹ ਲਗਾ ਦਿਉ ਤਰੀਕੇ, ਜਿਹਦੇ ਨਾਲ ਸਟੇਟ ਵਾਈਜ਼ ਲਗਾ ਦਿਉ, ਕਿਵੇਂ ਕਰ ਲਓ ਤਾਂ ਕਿ ਤੁਹਾਡੇ ਕੋਲ ਤੁਹਾਡਾ ਕਰੈਸ਼ ਨਾ ਹੋਵੇ। ਉਹ ਕਰੈਸ਼ ਹੋ ਗਿਆ, ਕੋਈ ਅੰਦਾਜ਼ਾ ਹੀ ਨਹੀਂ ਲਾਇਆ ਵੀ ਹੁਣ ਲੋਕਾਂ 'ਚ ਕਿੰਨਾ ਭੈ ਪੈਦਾ ਹੋ ਗਿਆ, ਕਿੰਨੇ ਲੋਕ ਭੱਜ ਕੇ ਆਉਣ ਨੂੰ ਤਿਆਰ ਨੇ, ਇਹ ਅੰਦਾਜ਼ਾ ਤਾਂ ਲਾਇਆ ਨਹੀਂ। ਸੋ ਸਾਡੇ ਅੰਦਾਜ਼ੇ ਗਲਤ ਹੋਣ ਕਰਕੇ ਸਾਡਾ ਸਾਰਾ ਫੈਸਲਾ, ਚਾਹੇ ਉਹ ਆਕਸੀਜਨ ਦਾ, ਚਾਹੇ ਕੋਈ ਹੈ, ਚਾਹੇ ਵੈਕਸੀਨੇਸ਼ਨ ਦਾ, ਚਾਹੇ ਵੈਕਸੀਨੇਸ਼ਨ ਬਾਰੇ ਸੂਚਨਾ ਦੇਣ ਦਾ, ਇਹ ਸਾਰੇ ਫੇਲ ਹੋ ਰਹੇ ਨੇ। ਠੀਕ ਹੈ ਡਾਕਟਰ ਬਾਲੀ। ਸਰ, ਵੈਕਸੀਨੇਸ਼ਨ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਲੋਕਾਂ ਤੱਕ ਉਸ ਤਰੀਕੇ ਨਾਲ ਪ੍ਰਚਾਰ ਨਹੀਂ ਕਰ ਪਾ ਰਹੇ, ਜਾਂ ਅਸੀਂ ਈਵੈਂਟ ਮੈਨੇਜਮੈਂਟ ਹੀ ਹਰ ਚੀਜ਼ ਦੇ ਵਿੱਚ ਕਰਦੇ ਪਏ ਹਾਂ? ਡਾਕਟਰ ਬਾਲੀ, ਇਹ ਸਵਾਲ ਤੁਹਾਨੂੰ ਥੋੜ੍ਹਾ ਜਿਹਾ ਔਖਾ ਵੀ ਲੱਗੂਗਾ, ਕਿਉਂਕਿ ਇਹ ਸਵਾਲ ਲੋਕਾਂ ਦੀ ਕਚਹਿਰੀ ਵਿੱਚੋਂ ਆਇਆ। ਸਰ, ਉਹ ਕਹਿੰਦੇ ਆ ਕਿ ਹਰ ਚੀਜ਼ ਦਾ ਈਵੈਂਟ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸਾਡੇ ਅੱਗੇ, ਜਦਕਿ ਸਾਡਾ ਦਰਦ ਨਹੀਂ ਸਮਝਿਆ ਜਾ ਰਿਹਾ। ਡਾਕਟਰ ਬਾਲੀ, ਮੈਂ ਸਮਝਦਾ ਕਿ ਇਸ ਵੇਲੇ ਵੈਕਸੀਨੇਸ਼ਨ ਸਾਰਿਆਂ ਨੂੰ ਕਰਨਾ ਸਭ ਤੋਂ ਇੰਪੋਰਟੈਂਟ ਨੈਸ਼ਨਲ ਪ੍ਰੋਗਰਾਮ ਹੋਣਾ ਚਾਹੀਦਾ। ਇਹਦੇ ਵਿੱਚ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਕੋਈ ਇਵੈਂਟ ਮੈਨੇਜਮੈਂਟ ਨਹੀਂ ਹੋਣੀ ਚਾਹੀਦੀ, ਨਾ ਸੈਂਟਰ ਪਾਸੋਂ ਨਾ ਸਟੇਟ ਪਾਸੋਂ। ਮੇਰੀ ਸਿਰਫ ਜਿਹੜੀ ਪ੍ਰੋਬਲਮ ਵਿੱਚ ਆਈ ਕੰਸੀਡਰ, ਉਹ ਇਹ ਹੈ ਕਿ ਇੱਕਦਮ ਸਾਡੇ ਇੰਨੇ ਲੋਕ ਜਿਹੜੇ ਵੈਕਸੀਨੇਸ਼ਨ ਕਰਨ ਵਾਸਤੇ ਇਕੱਠੇ ਆ ਜਾਣਗੇ, ਉਹ ਵੈਕਸੀਨੇਸ਼ਨ ਸੈਂਟਰਸ ਮੇ ਨਾਟ ਟਰਨ ਆਊਟ ਟੂ ਬੀ ਸੁਪਰ ਸਪ੍ਰੈਡਰਸ। ਉਹ ਜਿਹੜੀ ਦਿੱਕਤ ਹੈ ਉਹਦੇ ਬਾਰੇ ਸਾਨੂੰ ਖਿਆਲ ਕਰਨਾ ਪੈਣਾ। ਇਹ ਜਿਹੜੀ ਐਪ 'ਤੇ ਅਸੀਂ ਅਪੁਆਇੰਟਮੈਂਟ ਦੇ ਰਹੇ ਹਾਂ, ਉਹਨੂੰ ਇੱਕ ਅਸੀਂ ਸਪਰੈਡ ਆਊਟ ਕਰਨਾ ਚਾਹੀਦਾ, ਲੋਕਾਂ ਨੂੰ ਆਸ਼ਵਾਸਨ ਦੇਣਾ ਚਾਹੀਦਾ ਕਿ ਅਗਲੇ ਮਹੀਨੇ ਤੱਕ ਅਸੀਂ ਸਾਰਿਆਂ ਲੋਕਾਂ ਨੂੰ ਵੈਕਸੀਨੇਟ ਆ 2 ਮਹੀਨਿਆਂ ਤੱਕ ਵੈਕਸੀਨੇਟ ਕਰ ਪਾਵਾਂਗੇ। ਔਰ ਸਾਨੂੰ ਜਿਹੜੇ ਨੰਬਰ ਆਫ ਸੈਂਟਰਸ ਹੈ ਉਹਨੂੰ ਵੀ ਸਪਰੈਡ ਆਊਟ ਕਰਨਾ ਚਾਹੀਦਾ, ਕਿੱਥੇ ਕਿੱਥੇ ਅਸੀਂ ਵੈਕਸੀਨੇਸ਼ਨ ਲਗਾ ਸਕਦੇ। ਮੈਨੂੰ ਲੱਗਦਾ ਕਿ ਐਟ ਏ ਟਾਈਮ ਕਿਸੇ ਵੀ ਜਗ੍ਹਾ 'ਤੇ ਉਹ ਸੋਸ਼ਲ ਡਿਸਟੈਂਸਿੰਗ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ ਉਹਨੂੰ ਫਾਲੋ ਕਰਨਾ ਬੜਾ ਜ਼ਰੂਰੀ ਹੋਏਗਾ, ਔਰ ਉਹ ਤਦ ਹੀ ਪੋਸੀਬਲ ਹੈ ਜਦ ਅਸੀਂ ਟਾਈਮ ਫਰੇਮ ਨੂੰ ਵੀ ਥੋੜ੍ਹਾ ਸਪਰੈਡ ਕਰੀਏ ਅਤੇ ਨਾਲੇ ਜਿੰਨੇ ਸੈਂਟਰਸ ਹਨ ਉਹਨਾਂ ਨੂੰ ਵੀ ਸਪਰੈਡ ਕਰੀਏ। ਅਗਰ ਅਸੀਂ ਇੱਕੋ ਸੈਂਟਰ 'ਚ 200 ਬੰਦਿਆਂ ਨੂੰ ਇਕੱਠੇ ਵੈਕਸੀਨੇਸ਼ਨ ਲਗਾਵਾਂਗੇ ਤੇ ਉਹ ਸ਼ਾਇਦ ਵੈਕਸੀਨੇਸ਼ਨ ਦਾ ਇਫੈਕਟ ਆਉਂਦੇ ਆਉਂਦੇ ਤੱਕ ਉਹਨਾਂ ਨੂੰ ਹੋਰ ਇਨਫੈਕਸ਼ਨ ਹੋਣ ਦਾ ਡਰ ਰਹੇਗਾ। ਤਾਂ ਮੈਨੂੰ ਲੱਗਦਾ ਕਿ ਇਹ ਕਰਨਲ ਗਰਗ ਜੀ ਬਿਲਕੁਲ ਠੀਕ ਕਹਿ ਰਹੇ ਸੀਗੇ ਕਿ ਸਾਨੂੰ ਇਹ ਪਲੈਨਿੰਗ ਅੱਛੀ ਤਰ੍ਹਾਂ ਕਰਨੀ ਚਾਹੀਦੀ ਹੈ। 88 ਲੱਖ ਪੀਪਲ ਹੈਵ ਇਨਰੋਲਡ, ਤਾਂ ਉਹਨਾਂ ਨੂੰ ਅਸੀਂ ਅਪੁਆਇੰਟਮੈਂਟ ਇਸ ਤਰ੍ਹਾਂ ਦੇਈਏ। ਔਰ ਮੈਂ ਤਾਂ ਸੁਜੈਸਟ ਕੀਤਾ ਸੀ ਆਰਟੀਕਲ 'ਚ ਕਿ ਅਸੀਂ ਯੂ ਨੋ ਵੀ ਕੈਨ ਕਨਵਰਟ ਪੈਟਰੋਲ ਪੰਪਸ ਐਂਡ ਮੈਟਰੋ ਸਟੇਸ਼ਨ ਐਂਡ ਅਦਰ ਪਲੇਸਿਸ ਵਿਦ ਐਂਬੂਲੈਂਸ ਅਵੇਲੇਬਲ ਔਨ ਸਾਈਟ ਐਂਡ ਡਾਕਟਰਸ ਅਵੇਲੇਬਲ, ਕਿ ਜਿੱਥੇ ਅਸੀਂ ਮਲਟੀਪਲ ਸੈਂਟਰ 'ਚ ਇਹਨੂੰ ਇੱਕ ਮੁਹਿੰਮ ਬਣਾ ਕੇ ਚੱਲੀਏ ਤਾਂ ਕਿ ਇੱਕ ਸੈਂਟਰ 'ਚ ਐਟ ਏ ਟਾਈਮ ਕੋਈ ਵੀ ਕੰਗਰੀਗੇਸ਼ਨ ਨਾ ਹੋਏ। ਉਹ ਸਟੇਟ ਨੂੰ ਵੀ ਰਿਸਪੋਂਸੀਬਿਲਟੀ ਲੈਣ ਦੀ ਜ਼ਰੂਰਤ ਹੈ, ਉਹ ਸੈਂਟਰ ਨੂੰ ਵੀ ਰਿਸਪੋਂਸੀਬਿਲਟੀ ਲੈਣ ਦੀ ਜ਼ਰੂਰਤ ਹੈ। ਦੂਸਰਾ ਪੁਆਇੰਟ ਜਿਹੜਾ ਹੈ ਡਿਫਰੈਂਸ਼ੀਅਲ ਪ੍ਰਾਈਸਿੰਗ ਦੇ ਬਾਰੇ 'ਚ ਅਸੀਂ ਸ਼ਾਇਦ ਅੱਜ ਨਾ ਗੱਲ ਕਰੀਏ, ਅਸੀਂ ਸਿਰਫ ਇਹਦੇ 'ਤੇ ਫੋਕਸ ਕਰੀਏ ਕਿ ਅਸੀਂ ਆਪਣੇ ਮੈਕਸੀਮਮ ਨੰਬਰ ਨੂੰ ਲੋਕਾਂ ਨੂੰ ਵਿਦਆਊਟ ਪੈਨਿਕ ਕ੍ਰੀਏਟ ਕੀਤੇ ਹੋਏ ਸੇਫਲੀ ਔਰ ਇਫੈਕਟਿਵਲੀ ਕਿਸ ਤਰ੍ਹਾਂ ਵੈਕਸੀਨੇਟ ਕਰ ਸਕਦੇ ਹਾਂ। ਠੀਕ ਅੱਜ ਦੇ ਦਿਨ 'ਚ ਸਾਡਾ ਉਹੀ ਮੁੱਦਾ ਹੋਣਾ ਚਾਹੀਦਾ। ਠੀਕ ਹੈ ਸਰ, ਮੈਂ ਕੋਸ਼ਿਸ਼ ਕਰੂੰਗਾ ਪਰ ਮੈਨੂੰ ਲੱਗਦਾ ਕੀਮਤ ਦੀ ਗੱਲ ਕਰਨੀ ਪਊਗੀ, ਕੀਮਤ ਦਾ ਬਹੁਤ ਵੱਡਾ ਮਸਲਾ। ਡਾਕਟਰ ਸ਼ਾਮ ਸਿੰਘ ਦੀਪਤੀ ਸਰ, ਕਮਿਊਨਿਟੀ ਦਾ ਮਾਮਲਾ ਹੈ, ਮੈਂ ਥੋੜ੍ਹਾ ਜਿਹਾ ਸਰ ਇਹਨੂੰ ਜੋੜ ਦੇਵਾਂ ਉਹਦੇ ਨਾਲ, ਪਤਾ ਨਹੀਂ ਤੁਸੀਂ ਉਹਨਾਂ ਸਹਿਮਤ ਹੋਵੋਗੇ ਕਿ ਨਹੀਂ। ਸਰ, ਨੋਟਬੰਦੀ ਹੋਈ ਸੀ ਉਦੋਂ ਵੀ ਕਤਾਰਾਂ ਲੱਗੀਆਂ ਸੀ ਸਰ, ਹੁਣ ਵੀ ਕਤਾਰਾਂ ਲੱਗਣੀਆਂ ਸ਼ੁਰੂ ਹੋ ਗਈਆਂ, ਚਾਹੇ ਉਹ ਕੋਵਿਨ ਐਪ 'ਤੇ ਲੱਗਦੀਆਂ ਹੋਣ ਅਤੇ ਚਾਹੇ ਉਹ ਟੀਕਾਕਰਨ ਕੇਂਦਰ ਦੇ ਬਾਹਰ ਲੱਗਦੀਆਂ ਹੋਣ। ਸਰ, ਇਹ ਕਤਾਰਾਂ ਇਸ ਪੋਲਿਟਿਕਸ ਨੂੰ ਪਸੰਦ ਆਉਂਦੀਆਂ ਸਰ, ਮੌਤਬੰਦੀ ਸਰ ਪਸੰਦ ਆਉਂਦੀ ਹੈ ਇਸ ਪੋਲਿਟਿਕਸ ਨੂੰ? ਡਾਕਟਰ ਸ਼ਾਮ ਸਿੰਘ ਦੀਪਤੀ,
ਨਹੀਂ ਬਿਲਕੁਲ ਦੇਖੋ ਤੁਸੀਂ ਗੱਲ ਪੋਲੀਟਿਕਸ ਦੀ ਕਰ ਰਹੇ ਹੋ, ਮੈਂ ਵੀ ਸਮਝਦਾ ਕਿ ਦੇਖੋ ਵੈਸੇ ਤਾਂ ਇਹ ਸਭ ਤੋਂ ਇੱਕ ਬਹੁਤ ਵੱਡੀ ਪ੍ਰਾਪਤੀ ਹੈਗੀ ਹੈ ਮੈਡੀਕਲ ਸਾਇੰਸ ਦੀ, ਵੈਕਸੀਨੇਸ਼ਨ। ਸਾਨੂੰ ਐਡਵਰਡ ਜੈਨਰ ਦਾ ਥੈਂਕਸ ਕਰਨਾ ਚਾਹੀਦਾ ਹੈਗਾ, ਪਰ ਅਸੀਂ ਇਹਨੂੰ ਹੌਲੀ ਹੌਲੀ ਪੋਲੀਟੀਸਾਈਜ਼ ਕਹਿ ਲਓ ਜਾਂ ਕਾਰਪੋਰੇਟਾਈਜੇਸ਼ਨ ਕਰ ਲਓ, ਉਹਦੇ ਵਿੱਚ ਆ ਗਏ। ਪਰ ਫਿਰ ਵੀ ਆਪਾਂ ਗੱਲ ਕਰਦੇ ਇਹ ਕਰੋਨਾ ਵੈਕਸੀਨ ਦੇ ਵਾਸਤੇ, ਦੇਖੋ ਇੱਕ ਪਲੈਨਿੰਗ ਬਹੁਤ ਜ਼ਰੂਰੀ ਹੈਗੀ ਹੈ। ਜਿਹੜੀ ਵਿਵਸਥਾ ਜਿਹੜੀ ਹੈਗੀ ਹੈ ਉਹ ਸਾਰੀ ਸਾਰੀ ਆਪਾਂ ਦੇਖ ਸਕਦੇ ਹੈਗੇ ਹੈ ਕਿ ਅਸੀਂ ਮਤਲਬ ਕਿ ਪਹਿਲਾਂ ਸਿਰਫ ਫਰੰਟਲਾਈਨ ਵਾਰੀਅਰਸ ਵਾਸਤੇ ਮਤਲਬ ਕਿ ਖੋਲਿਆ ਸੀਗਾ, ਫਿਰ ਅਸੀਂ ਇੱਕੋ ਦਮ ਹੌਲੀ ਹੌਲੀ ਇਹਨੂੰ 60+ ਕਰਤਾ, ਫਿਰ ਮੈਡੀਕਲ ਜਿਹੜੀ ਹੈ ਕੋ ਮਾਰਬਿਡ ਕੰਡੀਸ਼ਨ ਸੀ ਉਹਨਾਂ ਨੂੰ ਜੋੜ ਲਿਆ ਅਸੀਂ, ਮਤਲਬ ਕਿ ਕੋਈ ਇੱਕ ਰੋਡ ਮੈਪ, ਵੈਸੇ ਮੈਂ ਤੁਹਾਨੂੰ ਦੱਸਾਂ ਵੀ ਇੱਕ ਗਲੋਬਲ ਲੈਵਲ 'ਤੇ WHO ਨੇ ਇੱਕ ਇੱਕ ਰੋਡ ਮੈਪ ਉਹਨਾਂ ਨੇ ਦਿੱਤਾ ਸੀਗਾ ਕਿ ਤੁਸੀਂ ਪਹਿਲਾਂ ਕਿਹਨੂੰ ਮਤਲਬ ਕਿ ਵੈਕਸੀਨ ਕਰਨਾ, ਫਿਰ ਦੂਜੇ ਨੰਬਰ 'ਤੇ ਕਿਹਨੂੰ ਕਰਨਾ, ਤੀਜੇ ਨੰਬਰ 'ਤੇ ਕਿਹਨੂੰ ਕਰਨਾ ਹੈਗਾ। ਡਾਕਟਰ ਬਾਲੀ ਠੀਕ ਕਹਿ ਰਿਹਾ ਕਿ ਪੈਟਰੋਲ ਪੰਪ 'ਤੇ ਲਗਾ ਲਓ, ਨੰਬਰ ਆਫ ਸੈਂਟਰ 'ਚ ਵਧਾ ਲਓ, ਪਰ ਸਵਾਲ ਹੈਗਾ ਵੈਕਸੀਨ ਦਾ, ਜੇ ਵੈਕਸੀਨ ਹੀ ਹੈ ਨਹੀਂ, ਸਾਨੂੰ ਪਲੈਨਿੰਗ ਵੈਕਸੀਨ ਦੇ ਹਿਸਾਬ ਨਾਲ ਕਰਨੀ ਪਊਗੀ। ਸਾਡੇ ਕੋਲ ਵੈਕਸੀਨ ਦੀ ਪ੍ਰੋਡਕਸ਼ਨ ਜਾਂ ਵੈਕਸੀਨ ਦੀ ਲੋੜ ਸਾਨੂੰ ਕੀ ਪਤਾ ਨਹੀਂ ਹੈਗਾ ਵੀ ਸਾਡੇ ਕੋਲ 18+ ਕਿੰਨੇ ਲੋਕ ਨੇ, ਸਾਨੂੰ ਕੀ ਪਤਾ ਨਹੀਂ ਹੈਗਾ ਕਿ 60+ ਕਿੰਨੇ ਲੋਕ ਨੇ, ਸਾਨੂੰ ਕੀ ਕੋ ਮਾਰਬਿਡ ਕੰਡੀਸ਼ਨ ਜਿਹੜੇ ਲੋਕ ਨੇ ਉਹਨਾਂ ਦਾ ਨਹੀਂ ਪਤਾ ਹੈਗਾ। ਸਾਡੇ ਕੋਲ ਸਾਰੀ ਗਿਣਤੀ ਹੈਗੀ ਹੈ, ਪਰ ਸਵਾਲ ਹੈਗਾ ਅਸੀਂ ਮਤਲਬ ਕਿ ਹਫੜਾ ਦਫੜੀ ਕਹਿ ਲਓ ਅਸੀਂ ਪੋਲੀਟੀਕਲ ਮਾਇਲੇਜ ਲੈਣਾ ਚਾਹੁੰਦੇ ਹਾਂ। 18+ ਦੇ ਵਿੱਚ ਵੀ ਇਹ ਪੋਲੀਟੀਕਲ ਪ੍ਰੈਸ਼ਰ ਹੈਗਾ ਸੀਗਾ ਵੀ ਲੋਕਾਂ ਨੇ ਜਦੋਂ ਦੂਜੀਆਂ ਪਾਰਟੀਆਂ ਨੇ ਕਿਹਾ ਵੀ ਤੁਸੀਂ 18+ ਨੂੰ ਕਿਉਂ ਨਹੀਂ ਦੇ ਰਹੇ, ਉਹ ਨੌਜਵਾਨ ਸਭ ਤੋਂ ਵੱਧ ਬਾਹਰ ਨਿਕਲਦੇ ਨੇ, ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਰਹੇ ਕਿ ਅਸੀਂ ਕਿਹਨੂੰ ਪਹਿਲਾਂ ਦੇਣੀ ਹੈ, ਕਿਹਨੂੰ ਬਾਅਦ ਦੇ ਵਿੱਚ ਦੇਣੀ ਹੈ। ਅਸੀਂ ਨੌਜਵਾਨਾਂ ਨੂੰ ਰੋਕ ਸਕਦੇ ਸੀਗੇ 2 ਮਹੀਨੇ 4 ਮਹੀਨੇ ਹੋਰ ਅਸੀਂ ਪਲੈਨਿੰਗ ਕਰਦੇ, ਤਾਂ ਕਿ ਹੁਣ ਤੁਸੀਂ ਦੇਖੋ ਇੱਕ ਡੋਜ਼ ਲੱਗ ਰਹੀ ਹੈ ਦੂਜੀ ਡੋਜ਼ ਨਹੀਂ ਲੱਗ ਰਹੀ, ਇਹ ਵੀ ਆਪਣੇ ਆਪ ਵਿੱਚ ਫੇਲਿਅਰ ਹੈਗਾ ਕਿ ਫਾਇਦਾ ਨਹੀਂ ਹੈ। ਅਸੀਂ ਇੱਕ ਡੋਜ਼ ਲਾ ਕੇ ਜੇ ਦੂਜੀ ਡੋਜ਼ ਨਹੀਂ ਦੇਵਾਂਗੇ ਤਾਂ ਵੀ ਉਸਦਾ ਕੋਈ ਫਾਇਦਾ ਨਹੀਂ ਹੋਣਾ। ਇਹ ਬਹੁਤ ਬਹੁਤ ਇੰਪੋਰਟੈਂਟ ਸਵਾਲ ਹੈ ਸਰ, ਮੈਂ ਇਹ ਸਵਾਲ ਲੈਣਾ ਵੀ ਸੀਗਾ, ਮੈਂ ਛੋਟਾ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਵਾਪਸ ਆਵਾਂ ਕਿ ਪਲਾਨਿੰਗ ਹੋਣੀ ਚਾਹੀਦੀ ਹੈ, ਪਰ ਪਲਾਨਿੰਗ ਪ੍ਰੈਸ਼ਰ ਦੇ ਤਹਿਤ ਹੋ ਰਹੀ ਹੈ, ਪ੍ਰੈਸ਼ਰ ਹੈ ਵੀ ਬਹੁਤ ਜ਼ਿਆਦਾ, ਪਰ ਉਸ ਪ੍ਰੈਸ਼ਰ ਦੇ ਵਿਚਾਲੇ ਕੀ ਅਸੀਂ ਉਹਦੀ ਪਲਾਨਿੰਗ ਹੈ ਜਿਹੜੀ ਉਸ ਨੂੰ ਦਰੁਸਤ ਰੱਖ ਸਕਦੇ ਹਾਂ, ਇਹ ਸਵਾਲ ਬੜਾ ਮਹੱਤਵਪੂਰਨ ਹੈ। ਜਿਹੜਾ ਕਿ ਡਾਕਟਰ ਦੀਪ ਜੀ ਨੇ ਸਵਾਲ ਕੀਤਾ ਕਿ ਵੈਕਸੀਨੇਸ਼ਨ ਹੈ ਜਿਹੜੀ ਪਹਿਲੀ ਡੋਜ਼ ਲੱਗੀ ਹੈ, ਦੂਜੀ ਡੋਜ਼ ਦੇ ਵਿੱਚ ਜੇ ਗੈਪ ਪੈ ਗਿਆ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਡਾਕਟਰ ਬਾਲੀ ਕਹਿੰਦੇ ਆ ਕਿ ਹਰ ਸਾਨੂੰ ਖੇਤਰ ਨੂੰ ਵਰਤਣਾ ਚਾਹੀਦਾ, ਪੈਟਰੋਲ ਪੰਪ ਹੋਣ ਚਾਹੇ ਜੋ ਮਰਜ਼ੀ ਹੋਵੇ। ਡਾਕਟਰ ਗਰਗ ਇਹ ਗੱਲ ਕਹਿ ਰਹੇ ਆ ਕਿ ਸਾਡੀ ਪਲਾਨਿੰਗ ਦੇ ਵਿੱਚ ਗੜਬੜ ਹੈਗੀ ਹੈ, ਅਸੀਂ ਪਤਾ ਨਹੀਂ ਕਿਹੜੇ ਤਰੀਕੇ ਨਾਲ ਪਲਾਨ ਕਰਦੇ ਹਾਂ। ਅਤੇ ਡਾਕਟਰ ਬੇਦੀ ਕੋਲ ਮੈਂ ਜਾਣਾ, ਬ੍ਰੇਕ ਤੋਂ ਵਾਪਸ ਆ ਕੇ ਜਾਊਂਗਾ। ਵੱਡਾ ਸਵਾਲ ਅਸੀਂ ਇਹ ਪੁੱਛਣਾ, ਦੇਸ਼ ਵਿੱਚ ਕਰੋਨਾ ਵੈਕਸੀਨੇਸ਼ਨ ਲਈ ਸਰਕਾਰਾਂ ਤੋਂ ਲੋਕਾਂ ਤੱਕ ਰੇੜਕਾ ਕੀ ਹੈ? ਡਾਕਟਰ ਬੇਦੀ, ਰਜਿਸਟ੍ਰੇਸ਼ਨ ਧੂੰਆਂਧਾਰ ਹੈ, ਪਰ ਸਵਾਲ ਇੱਕੋ ਹੀ ਆ, ਟੀਕਾ ਕਿੱਥੇ ਹੈ ਸਰਕਾਰ? ਬੇਦੀ ਸਾਹਿਬ, IMA ਕੀ ਸੋਚਦਾ ਇਸ ਬਾਰੇ? ਸਰ ਤੁਹਾਡੇ ਵੱਖ ਵੱਖ ਚੈਪਟਰ ਬਣੇ ਹੋਏ ਸਾਰਿਆਂ ਦੇ, ਤੁਹਾਡੀਆਂ ਬੜੀਆਂ ਐਸੋਸੀਏਸ਼ਨ ਹੈ ਸਰ, ਤੁਹਾਡੇ ਆਪਸ ਵਿੱਚ ਇੱਕ ਰਾਏ ਨਹੀਂ ਹੈਗੀ ਸਰ? ਬੇਦੀ ਸਾਹਿਬ ਜਿੰਨਾ ਕੁ ਮੈਨੂੰ ਪਤਾ, ਬਾਕੀ ਤੁਸੀਂ ਦੱਸ ਦਿਓ ਸਰ। ਦੇਖੋ ਇਸ ਤਰ੍ਹਾਂ ਹੈਗਾ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਜਿਹੜੀ ਮਹਾਂਮਾਰੀ ਤੋਂ ਲੜਨ ਵਾਸਤੇ ਸਾਇੰਟਿਫਿਕ ਟੈਂਪਰਾਮੈਂਟ, ਗੁੱਡ ਗਵਰਨੈਂਸ ਐਂਡ ਪੋਲੀਟੀਕਲ ਵਿਲ, ਇਹ ਤਿੰਨੋਂ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਐਂਡ ਲੈਟ ਮੀ ਟੈਲ ਯੂ ਕਿ ਤਿੰਨੋਂ ਚੀਜ਼ਾਂ ਜਿਹੜੀ ਹੈਗੀ ਨੇ ਅਨਫੋਰਚੁਨੇਟਲੀ ਇਹ ਆਪਣਾ ਪੂਰੀ ਤਰ੍ਹਾਂ ਕਿ ਮੈਂ ਕਹਿੰਦਾ ਇਹ ਫੇਲੀਅਰ ਹੈਗਾ ਤਿੰਨਾਂ ਚੀਜ਼ਾਂ ਦਾ, ਅੱਜ ਦੇਖ ਸਾਹਮਣੇ ਨਜ਼ਰ ਆ ਰਿਹਾ ਹੈ। ਦੂਜੀ ਗੱਲ ਮੈਂ ਇਹ ਕਰਨਾ ਚਾਹੂੰਗਾ ਕਿ ਸਟੈਟਿਸਟਿਕਸ, ਡਾਟਾ ਤੇ ਟਰਾਂਸਪੇਰੈਂਸੀ, ਦੀਸ 3 ਥਿੰਗਸ ਜਿਹੜੀ ਹੈਗੀਆਂ, ਅਗਰ ਅਸੀਂ ਇਹਨਾਂ ਤਿੰਨਾਂ ਨੂੰ ਮੁੱਖ ਰੱਖ ਕੇ ਅਸੀਂ ਅਗਰ ਨਹੀਂ ਚੱਲਾਂਗੇ ਤੇ ਇਸ ਜੰਗ ਤੋਂ ਅਸੀਂ ਪਾਰ ਨਹੀਂ ਪਹੁੰਚ ਸਕਦੇ। ਇੱਕ ਹੋਰ ਗੱਲ ਮੈਨੂੰ ਬੜੀ ਹੈਰਾਨਗੀ ਲੱਗ ਰਹੀ ਹੈ ਕਿ ਅਸੀਂ ਸਾਰੇ ਜਣੇ ਅੱਜ ਇੱਕ ਪਲੈਨਿੰਗ ਦਾ ਸ਼ਬਦ ਹੀ ਯੂਜ਼ ਕਰ ਰਹੇ ਹਾਂ, ਐਗਜੀਕਿਊਸ਼ਨ ਦਾ ਸ਼ਬਦ ਸਾਨੂੰ ਇਸਤੇਮਾਲ ਕਰਨਾ ਚਾਹੀਦਾ ਸੀਗਾ। ਪਲੈਨਿੰਗ ਦੀ ਜਿਹੜੀ ਡਿਸਕਸ਼ਨ ਸੀਗੀ ਅੱਜ ਤੋਂ 4-5 ਮਹੀਨੇ ਪਹਿਲਾਂ ਸ਼ੁਰੂ, ਅੱਜ ਤੋਂ 3 ਮਹੀਨੇ। ਡਾਕਟਰ ਬੇਦੀ, ਤੁਸੀਂ ਦਰੁਸਤ ਫਰਮਾਇਆ ਸਰ, ਦਰੁਸਤ ਫਰਮਾਇਆ। ਮੈਂ ਤਾਂ ਪਲਾਨਿੰਗ ਡਿਸਕਸ਼ਨ ਸਰ 1 ਸਾਲ ਪਹਿਲਾਂ ਦੀ ਗੱਲ ਕਰੂੰਗਾ, ਫਿਰ ਮੈਂ ਪਲਾਨਿੰਗ ਤਾਂ ਸਰ 1 ਸਾਲ ਪਹਿਲਾਂ ਜਦੋਂ ਇਹ ਆਇਆ ਸੀ ਕਰੋਨਾ, ਉਦੋਂ ਹੀ ਪਲਾਨਿੰਗ ਸ਼ੁਰੂ ਹੋ ਚੁੱਕੀ ਸੀਗੀ। ਉਹ ਐਗਜੀਕਿਊਸ਼ਨ ਕਿੱਥੇ ਆ ਸਰ? ਲੋਕਡਾਊਨ ਤੋਂ ਲੋਕਡਾਊਨ ਤੱਕ ਅਸੀਂ ਖੜ ਗਏ ਹਾਂ। ਡਾਕਟਰ ਬੇਦੀ, ਜੇ ਤੁਸੀਂ ਵੈਕਸੀਨੇਸ਼ਨ ਦੇ ਸੰਦਰਭ ਵਿੱਚ ਕਹਿ ਰਹੇ ਹੋ ਤਾਂ ਉਹ ਸਾਨੂੰ ਕੁਝ ਮਹੀਨਿਆਂ ਬਾਅਦ ਮਿਲੀ ਹੈ, ਜੇ ਤੁਸੀਂ ਉਹਦੀ ਪਲਾਨਿੰਗ ਦੀ ਗੱਲ ਕਰ ਰਹੇ ਹੋ ਤਾਂ ਤੁਸੀਂ ਬੋਲ ਸਕਦੇ ਹੋ। ਆਕਸੀਜਨ ਦੀ ਘਾਟ ਹੋਣੀ ਸੀਗੀ, ਸੈਕਿੰਡ ਵੇਵ ਆਉਣੀ ਸੀਗੀ, ਸਾਰਿਆਂ ਨੂੰ ਪਤਾ ਸੀਗਾ, ਵੀ ਹੈਵ ਫੇਲਡ ਦੇਅਰ, ਵੈਕਸੀਨ ਪਤਾ ਸੀਗਾ ਕਦੋਂ ਆ ਰਹੀ ਹੈ। ਸਰ ਬੇਦੀ ਸਾਹਿਬ ਕਿਹਨੂੰ ਪਤਾ ਸੀ ਸਰ? ਅਸੀਂ ਤਾਂ ਐਲਾਨ ਕਰਤਾ ਸੀਗਾ ਅਸੀਂ ਕਰੋਨਾ ਨੂੰ ਹਰਾਤਾ, ਅਸੀਂ ਤਾਂ ਬਹੁਤ ਤੇਜ਼ੀ ਨਾਲ ਕਰੋਨਾ ਨੂੰ ਮਾਤ ਦੇ ਰਹੇ ਹਾਂ ਸਰ। ਬਗਰ ਮੈਂ ਇਹੋ ਜਿਹਾ ਵੀ ਸੁਣਿਆ ਸੀਗਾ ਐਲਾਨ ਕਿ 15 ਅਗਸਤ ਨੂੰ ਵੀ ਪਹਿਲਾਂ ਇਹ ਸੋਚਿਆ ਜਾ ਰਿਹਾ ਸੀ ਕਿ 15 ਅਗਸਤ ਨੂੰ ਅਸੀਂ ਵੈਕਸੀਨ ਦਾ ਐਲਾਨ ਕਰਨ ਲੱਗੇ ਹਾਂ। ਸੋ ਇਹ ਜਿਹੜੀ ਚੀਜ਼ਾਂ ਹੈਗੀਆਂ ਇਹ ਮਜ਼ਾਕ ਨਹੀਂ ਹੈਗਾ, ਸਾਇੰਟਿਫਿਕ, ਮੈਂ ਦੁਬਾਰਾ ਆਊਂਗਾ, ਸਾਇੰਟਿਫਿਕ ਟੈਂਪਰਾਮੈਂਟ ਹੋਣਾ ਬਹੁਤ ਜ਼ਰੂਰੀ ਹੈਗਾ। ਅਗਰ ਅਸੀਂ ਉਹਨੂੰ ਪਿੱਛੇ ਰੱਖਾਂਗੇ, ਅੱਜ ਤੁਸੀਂ IMA ਦੀ ਗੱਲ ਕਰ ਰਹੇ ਹੋ, IMA ਵਾਲੀ ਕੋਈ ਗੱਲ ਨਹੀਂ ਹੈਗੀ ਹੈ। 29th ਆਫ ਅਪ੍ਰੈਲ
मैं तुहानू दसदा है कि मैं नैशनल इम्यूनाइजेशन कमेटी IMA का एक मैंबर भी हैगा है। अज 29th of April ना यूटी ना स्टेट के जेडे मुख्य अधिकारी ने उन्होंने पता है कि जिहड़ी वैक्सीन है कदों आनी है कित्थे आनी है किवें आनी है किन्ने पैसे च आनी है और जिहड़े प्राइवेट जिहड़े क्लिनिक्स ने या फैसिलिटीज ने सब तो वड्डी जिहड़ी रीच हैगी है हिंदुस्तान विच ओह प्राइवेट दी हैगी है सारे पिंडां विच सारे कस्बियां विच सारे कॉलोनीज विच दे हैव द रीच गवर्नमेंट डज नॉट हैव द रीच बट ये हुण देखिया जा रहा है हुण ये कह भी जा रहा है गवर्नमेंटां वल्लों स्टेट दियां और यूटीज दियां कि 30 तारीख तो बाद दैट इज कल तो बाद जिन्नी वैक्सीन तुहाड़े कोल पई है उहनूं भी वापस कर दिओ तो मैं इत्थे कहूंगा कि वायरस नाल लोकी घट मरणगे मिसमैनेज नाल ज्यादा मरणगे सिर्फ एक हेल्थ वर्कर हैगा डॉक्टर हैगा जिहड़ा अज बिना हथियार दे लड़ाई कर रहा है एडमिनिस्ट्रेटिव फेलियर चारों पासों सपोर्ट हुण सपोर्ट नूं सुई छड्डो ये टोटल फेलियर हैगा और ये बेचारे एक हेल्थ वर्कर नूं अंतर इन्हां ने लड़ाई विच छाल मारन नूं कह दिता है मैनूं नहीं समझ आ रहा कि ये अगे जाके की होएगा वैक्सीन टोटली कंफ्यूज स्टेट विच हैगी है आई जस्ट कांट अंडरस्टैंड कि ये 15-20 दिन तक भी ये शुरू कर सकते हैं असीं ठीक है डॉक्टर बाली सर प्राइवेट सैक्टर इस वैक्सीनेशन ज़्यादा वधिया तरीके नाल चला सकता है जबकि सरकारी सैक्टर है इस मामले में पिछे है ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਮੈਂ ਦੋ ਚੀਜ਼ਾਂ ਕਹਾਂਗਾ ਪਹਿਲੇ ਡਾਕਟਰ ਬੇਦੀ ਜੀ ਨੇ ਬੜਾ ਅੱਛਾ ਸਟੇਟਮੈਂਟ ਦਿੱਤਾ ਕਿ ਦੇਰ ਹੈਜ਼ ਬੀਨ ਪ੍ਰੋਬਲਮ ਐਂਡ ਸਾਨੂੰ ਪਹਿਲੇ ਪਲੈਨਿੰਗ ਕਰਨੀ ਚਾਹੀਦੀ ਮੈਂ ਉਹਦੇ ਜਵਾਬ ਸਿਰਫ ਇਹ ਕਹਾਂਗਾ ਕਿ ਇਟ ਇਜ਼ ਨਾਟ ਸਟਿਲ ਲੇਟ ਸਾਨੂੰ ਇਹ ਸੋਚਣਾ ਕਿ ਇਹ ਪੈਂਡੈਮਿਕ ਜਿਹੜਾ ਅਗਲੇ 1-2-3 ਮਹੀਨੇ ਤੱਕ ਰਹਿ ਰਿਹਾ ਹੈ ਉਹ ਰਾਈਟ ਨਹੀਂ ਹੈ ਇਟ ਮੇ ਲਾਸਟ ਫਾਰ ਮਚ ਲੌਂਗਰ ਟਾਈਮ 6 ਮਹੀਨੇ ਸਾਲ 2 ਸਾਲ ਵੀ ਲਾਸਟ ਕਰ ਸਕਦਾ ਤੇ ਅਜੇ ਵੀ ਅਗਰ ਅਸੀਂ ਪਲਾਨਿੰਗ ਸ਼ੁਰੂ ਕਰੀਏ ਪ੍ਰੋਪਰ ਤਰੀਕੇ ਨਾਲ ਔਰ ਅੱਛੀ ਤਰ੍ਹਾਂ ਨਾਲ ਉਹਦੀ ਮੈਨੇਜਮੈਂਟ ਕਰੀਏ ਤੇ ਅਸੀਂ ਲਾਈਫ ਬਚਾ ਸਕਦੇ ਹਾਂ ਮੈਂ ਡਾਕਟਰ ਬੇਦੀ ਤੋਂ ਸਿਰਫ ਇੱਥੇ ਡਿਫਰ ਕਰਦਾ ਕਿ ਅਸੀਂ ਮਿਡ ਸਟ੍ਰੀਮ ਵਿੱਚ ਆਪਣੇ ਜਨਰਲ ਦੇ ਬਾਰੇ ਵਿੱਚ ਨਹੀਂ ਕੁਛ ਕਹਿਣਾ ਚਾਹੀਦਾ ਨਾ ਸਾਨੂੰ ਜਿਸਲੇ ਅਸੀਂ ਕੁਛ ਕੋਈ ਵੀ ਜੰਗ ਲੜ ਰਹੀ ਹੋਈਏ ਤੇ ਅਸੀਂ ਆਪਣੇ ਜਨਰਲ ਦੇ ਬਾਰੇ ਵਿੱਚ ਮਿਡ ਸਟ੍ਰੀਮ ਮਿਡ ਇਨ ਦਾ ਮਿਡਲ ਆਫ ਦ ਵਾਰ ਵੀ ਸ਼ੁਡ ਸਟਾਰਟ ਕ੍ਰਿਟੀਸਾਈਜ਼ एक टाइम आएगा जरूर आएगा जद वाइट पेपर निकलना चाहिए कि कित्थे केड़ी ऑर्गेनाइजेशन ते इंस्टीट्यूशन अपना फर्ज निभाने तो चुक गई और किस करके पैंडमिक इतना ज्यादा फैलिया बट मैनू लगता कि अज दे दिन वो टाइम नहीं है अज दे दिन सानू अपनी फैसिलिटीज नू ऑगमेंट करना चाहिए ते लाइफ बनानी चाहिए हुण तुहाडा जिहड़ा सवाल है कि गवर्नमेंट सैक्टर का ते प्राइवेट सैक्टर का की कंबीनेशन ਮੈਨੂੰ ਲੱਗਦਾ ਦੋਨੋਂ ਚੀਜ਼ਾਂ ਨੂੰ ਮਿਲ ਕੇ ਇਸ ਵੇਲੇ ਕੰਮ ਕਰਨਾ ਚਾਹੀਦਾ ਇੱਕ ਆਰਟੀਕਲ 'ਚ ਮੈਂ ਸੁਜੈਸਟ ਕੀਤਾ ਸੀਗਾ ਕਿ ਯੂ ਨੋ ਵੈਕਸੀਨ ਹੈਜ਼ ਬਿਕਮ ਅ ਪੋਲੀਟੀਕਲ ਵੈਪਨ ਔਰ ਵੈਕਸੀਨ ਇੱਕ ਆਲਸੋ ਇਕਨੋਮਿਕ ਵੈਪਨ ਬਣ ਗਿਆ ਫਾਰ ਕੰਟਰੀ ਐਂਡ ਫਾਰ ਸਟੇਟਸ ਆਲਸੋ ਫਾਰ ਪੋਲੀਟੀਕਲ ਪਾਰਟੀਜ਼ ਆਲਸੋ ਇਹ ਇੱਕ ਟਾਈਮ ਹੈ ਜਿਸਦੇ ਸਾਨੂੰ ਵੈਕਸੀਨ ਪ੍ਰੋਡਕਸ਼ਨ ਦੀ ਜਿਹੜੀ ਕੈਪੇਬਿਲਿਟੀ ਹੈ ਉਹਨੂੰ ਰੈਂਪ ਅਪ ਕਰਨਾ ਚਾਹੀਦਾ ਔਰ ਇਹਨੂੰ ਅਸੀਂ ਮੈਸਿਵ ਸਕੇਲ ਤੇ ਰੈਂਪ ਅਪ ਕਰਨਾ ਚਾਹੀਦਾ ਉਹ ਕੈਪੇਬਿਲਿਟੀ ਨਾ ਤੇ ਸੀਰਮ ਇੰਸਟੀਚਿਊਟ ਕੋਲ ਹੈ ਨਾ ਉਹ ਭਾਰਤ ਬਾਇਓਟੈਕ ਦੇ ਕੋਲ ਇਹ ਇੱਕ ਟਾਈਮ ਹੈ ਜਿਹਨੂੰ ਅਸੀਂ ਜਿਸ ਡਿਜ਼ਾਸਟਰ ਮੈਨੇਜਮੈਂਟ ਐਕਟ ਇਜ਼ ਇਨ ਫੋਰਸ ਇਹ ਵੈਕਸੀਨ ਫੈਸਿਲਿਟੀਜ਼ ਸ਼ੁੱਡ ਬੀ ਨੈਸ਼ਨਲਾਈਜ਼ਡ ਗਵਰਨਮੈਂਟ ਮਸਟ ਟੇਕ ਇਟ ਓਵਰ ਐਂਡ ਇਨਵੋਲਵ ਅਦਰ ਫਾਰਮਾ ਕੰਪਨੀਜ਼ ਇਨ ਪ੍ਰੋਡਕਸ਼ਨ ਔਰ ਉਹਨਾਂ ਨੂੰ ਗਵਰਨਮੈਂਟ ਦਾ ਜਿਹੜੀ ਕੈਪੇਬਿਲਿਟੀ ਹੈ ਉਹਨੂੰ ਆਗਮੈਂਟ ਕਰਕੇ ਵੈਕਸੀਨ ਦੀ ਪ੍ਰੋਡਕਸ਼ਨ ਵਧਾਉਣੀ ਚਾਹੀਦੀ ਜਿੱਥੇ ਤੱਕ ਉਹਨੂੰ ਡਿਸਟ੍ਰੀਬਿਊਟ ਕਰਨਾ ਔਰ ਪੇਸ਼ ਲੋਕਾਂ ਤੱਕ ਪਹੁੰਚਾਉਣਾ ਹੈ ਉੱਥੇ ਸਾਨੂੰ ਪ੍ਰਾਈਵੇਟ ਲੋਕਾਂ ਦਾ ਹੱਥ ਲੈਣਾ ਚਾਹੀਦਾ ਡਾਕਟਰ ਨਰਸਿੰਗ ਹੋਮਸ ਕਲੀਨਿਕਸ ਹਰ ਜ਼ਿਲ੍ਹੇ ਵਿੱਚ ਹਰ ਡਿਸਟ੍ਰਿਕਟ ਵਿੱਚ ਹਰ ਵਿਲੇਜ ਅਵੇਲੇਬਲ ਹੈਗੇ ਸਾਨੂੰ IMA ਦੇ ਥਰੂ ਇਹ ਇੱਕ ਯੂ ਹੈਵ ਟੈਕਨੋਲੋਜੀ ਅਵੇਲੇਬਲ ਜਿੱਥੇ ਤੁਹਾਨੂੰ IT ਸੈਕਟਰ ਦੀ ਹੈਲਪ ਕਰਕੇ ਤੁਸੀਂ ਯੂਜ਼ ਕਰ ਸਕਦੇ ਹੋ ਕਿ ਕਿਸ ਬੰਦੇ ਨੇ ਕਿੱਥੇ ਲੌਕ ਇਨ ਕੀਤਾ ਕਿਹਨੂੰ ਫਸਟ ਡੋਜ਼ ਮਿਲੀ ਹੈ ਕਿਹਨੂੰ ਸੈਕਿੰਡ ਡੋਜ਼ ਮਿਲੀ ਹੈ ਯੂ ਹੈਵ ਯੂਨੀਕ ID ਨੰਬਰ ਦੀਸ ਡੇ ਇਹ ਦੋਨਾਂ ਨੂੰ ਮਿਲ ਕੇ ਕੰਮ ਕਰਨਾ ਪੈਣਾ ਠੀਕ ਠੀਕ ਹੈ ਸਰ ਮੈਂ ਡਾਕਟਰ ਵਾਲੀ ਵਾਪਸ ਆਉਂਗਾ ਵਾਪਸ ਜਿਹੜਾ ਅਸੀਂ ਪੋਲਿਟਿਕਸ ਕਰ ਰਹੇ ਹਾਂ ਇਹਦੇ ਤੇ ਵੈਕਸੀਨੇਸ਼ਨ ਤੇ ਠੀਕ ਔਰ ਜਿਹੜੀ ਮੇਜਰ ਫਾਰਮਾ ਇੰਡਸਟਰੀਜ਼ ਜਿਹੜੇ ਲੋਟ ਆਫ ਪ੍ਰੋਫਿਟ ਦੇ ਵਾਂਟ ਟੂ ਅਰਨ ਐਟ ਦਿਸ ਟਾਈਮ ਆਈ ਥਿੰਕ ਇਟ ਇਜ਼ ਐਬਸੋਲੂਟਲੀ ਕੰਡੈਮਨੇਬਲ
ਠੀਕ ਹੈ, ਇਹ ਬੜਾ ਬਹੁਤ ਇੰਪੋਰਟੈਂਟ ਪੁਆਇੰਟ ਹੈ ਸਰ। ਇਹ ਕੰਡੈਮ ਕਰਨਾ ਵੀ ਚਾਹੀਦਾ। ਡਾਕਟਰ ਗਰਗ ਸਰ, ਇੱਕ ਲੋਕਾਂ 'ਚ ਬੜਾ ਸਰ ਵਹਿਮ ਹੈ ਇਸ ਗੱਲ ਦਾ, ਕੋਵੈਕਸੀਨ ਲਵਾਈ ਜਾਵੇ, ਕੋਵਿਸ਼ੀਲਡ ਹੋਵੇ ਜਾਂ ਰਸ਼ੀਆ ਜਿਹੜੀ ਸਾਡੇ ਕੋਲ ਆਉਣੀ ਆ ਸਪੁਤਨਿਕ 5 ਉਹ ਲਵਾਈ ਜਾਵੇ, ਜਾਂ ਐਸਟ੍ਰਾਜੈਨਿਕਾ ਉਹਦੀ ਗੱਲ ਹੋ ਰਹੀ ਹੈ ਸਰ, ਫਾਈਜ਼ਰ ਦੀ ਗੱਲ ਹੋ ਰਹੀ ਹੈ, ਮੋਡਰਨਾ ਜੋਨਸਨ ਐਂਡ ਜੋਨਸਨ ਦੀ ਗੱਲ ਹੋ ਰਹੀ ਹੈ ਸਰ, ਇਹ ਚੀਜ਼ਾਂ ਸਰ ਇਹ ਸਮਝਾ ਸਕਦੇ ਹੋ ਸਰ, ਇਹ ਕੀ ਦਿੱਕਤ ਕੀ ਹੈ ਸਰ, ਸਾਨੂੰ ਸਮਝ ਨਹੀਂ ਆ ਰਹੀ ਕਿਹੜੀ ਸਸਤੀ ਹੈ, ਕਿਹੜੀ ਮਹਿੰਗੀ ਹੈ, ਕਿਹੜੀ ਚੰਗੀ ਹੈ, ਕਿਹੜੀ ਮਾੜੀ ਹੈ? ਡਾਕਟਰ ਗਰਗ, ਮੋਟੀ ਗੱਲ ਜਿਹੜੀ ਹੈ ਵੀ ਇਹਨਾਂ ਦੇ ਰੇਟਸ ਦਾ ਬੜਾ ਫਰਕ ਹੈ, ਹਰ ਇੱਕ ਨੇ ਆਪਦਾ ਰੱਖਿਆ ਸਪੁਤਨਿਕ ਰਿਲੇਟਿਵਲੀ ਸਸਤਾ ਵੈਸੇ, ਪਰ ਜਿਹੜਾ ਕੋਵਿਸ਼ੀਲਡ 'ਚ ਕੋਵੈਕਸੀਨ ਸਾਡੇ ਸੀਗਾ, ਕੋਵਿਸ਼ੀਲਡ ਦਾ ਜਿਹੜਾ ਐਸਟ੍ਰਾਜੈਨਿਕ ਦਾ, ਉਹਦਾ ਅੱਜ ਸਰਕਾਰ ਦਾ ਵੀ ਆਪਦਾ ਬਿਆਨ ਹੈ ਥਾਂ ਥਾਂ 'ਤੇ ਵੀ 4 ਦੇ ਵਿੱਚੋਂ ਇੱਕ ਨੂੰ ਕੋਈ ਨਾ ਕੋਈ ਥੋੜ੍ਹਾ ਬਹੁਤਾ ਰਿਐਕਸ਼ਨ ਹੁੰਦਾ ਹੈ, ਪਰ ਉਹਨੂੰ ਪ੍ਰੋਜੈਕਟ ਬਹੁਤ ਜ਼ਿਆਦਾ ਕਰਿਆ ਗਿਆ, ਸਰਕਾਰ ਨੇ ਉਹਨੂੰ ਟੋਟਲ ਲਗਾਉਣ ਦੀ ਕੋਸ਼ਿਸ਼ ਕਰੀ, ਹੁਣ ਸਾਹਮਣੇ ਆਏ ਨੇ, ਅਤੇ ਲੋਕ ਜਿਹੜੇ ਕ੍ਰਿਟਿਕ ਸੀਗੇ ਉਹਨਾਂ ਨੇ ਹਾਈਪਰ ਕ੍ਰਿਟਿਕ ਹੋ ਕੇ ਵੀ ਤਾਂ ਮਰ ਜਾਓਗੇ ਤੁਸੀਂ, ਤੁਹਾਡੇ ਜੀਨ ਬਦਲ ਦੇਣਗੇ, ਉਹਨਾਂ ਨੇ ਪ੍ਰਚਾਰ ਸ਼ੁਰੂ ਕਰਤਾ, ਔਰ ਉਹ ਵੀ ਸਰਕਾਰ ਦੇ ਬੰਦੇ ਨੇ, ਸਰਕਾਰ ਨੇ ਕਿਸੇ ਨੂੰ ਨਹੀਂ ਪੁੱਛਿਆ ਵੀ ਲਿਆਓ ਸਾਇੰਟੀਫਿਕ ਦਿਖਾਓ ਇਹ ਜੀਨ ਕਿਵੇਂ ਬਦਲ ਦੇਗਾ, ਇਹ ਕਿਸੇ ਨੂੰ ਨਹੀਂ ਪੁੱਛਿਆ, ਜਦ ਸਰਕਾਰ ਆਪ ਹੀ ਆਪਦੇ ਬੰਦਿਆਂ ਨੂੰ ਅਲਾਓ ਕਰੇ ਕਿ ਤੁਸੀਂ ਇਹੋ ਜਿਹਾ ਕੂੜ ਪ੍ਰਚਾਰ ਕਰੀ ਜਾਓ ਵੈਕਸੀਨ ਦੇ ਖਿਲਾਫ, ਫਿਰ ਤੁਸੀਂ ਕੀ ਕਰੋਗੇ, ਸਰਕਾਰ ਦੇ ਬੰਦੇ ਕਰ ਰਹੇ ਨੇ, ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ। ਦੂਜੀ ਗੱਲ ਕੀ ਹੈ, ਦੂਜੀ ਗੱਲ ਇਹ ਹੈ ਸਰਕਾਰ ਨੇ ਪੋਲੀਟੀਕਲ, ਬਿਲਕੁਲ ਬੇਦੀ ਸਾਹਿਬ ਨੇ ਠੀਕ ਕਿਹਾ, 3 ਗੱਲਾਂ ਜ਼ਰੂਰੀ ਨੇ, ਸਾਇੰਟੀਫਿਕ ਐਟੀਟਿਊਡ, ਨਾ ਵੈਕਸੀਨ 'ਚ ਸਾਇੰਟੀਫਿਕ ਐਟੀਟਿਊਡ ਰੱਖਿਆ, ਨਾ ਉਹਦੀ ਜਿਹੜੀ ਹੈਗਾ ਉਸਨੂੰ ਲਾਉਣਾ ਕਿਵੇਂ ਉਹਦੇ 'ਚ ਸਾਇੰਟੀਫਿਕ ਐਟੀਟਿਊਡ ਰੱਖਿਆ, ਨਾ ਉਹਨੂੰ ਟਰਾਂਸਪੋਰਟ ਕਿਵੇਂ ਕਰਨਾ ਉਹਦੇ 'ਚ ਸਾਇੰਟੀਫਿਕ ਐਟੀਟਿਊਡ ਰੱਖਿਆ, ਫਿਰ ਤੁਸੀਂ ਕਰੋਗੇ ਕੀ? ਤੁਸੀਂ ਜਿਹੜੀ ਵੀ ਗੱਲ ਕਰਦੇ ਹੋ ਉਹਦੇ 'ਚ ਤੁਹਾਡੀ ਪਿਟਫਾਲ ਹੁੰਦੀ ਹੈ, ਉਸੇ 'ਚ ਫੇਲਰ ਹੁੰਦੀ ਹੈ। ਪ੍ਰੋਪਰ ਪਲੈਨਿੰਗ, ਵੈਸੇ ਬੇਦੀ ਸਾਹਿਬ ਨਾਲ ਮੈਂ ਡਿਫਰ ਕਰਦਾ, ਪਲੈਨਿੰਗ ਐਂ ਨਹੀਂ ਹੁੰਦੀ ਵੀ ਕਦੇ 6 ਮਹੀਨੇ ਪਹਿਲਾਂ ਵੀ ਕਰੀ ਦੀ ਹੈ, ਪਲੈਨਿੰਗ ਡੇ ਟੂ ਡੇ ਵੀ ਕਰਨੀ ਪੈਂਦੀ ਹੈ। ਜਦ ਅੱਜ ਅਸੀਂ ਜਿੱਦਾਂ ਵੈਕਸੀਨ ਲਾਉਣਾ ਸ਼ੁਰੂ ਕਰਨਾ ਉਦੋਂ 2-4 ਦਿਨ ਪਹਿਲਾਂ ਟੋਟਲ ਮੈਪਿੰਗ ਕਰੋ ਵੀ ਅਸੀਂ ਕਿੱਥੇ ਕਿੰਨੇ ਸਾਡੇ ਕੋਲ ਸੈਂਟਰ ਨੇ, ਕਿਵੇਂ ਅਸੀਂ ਲੋਕਾਂ ਨੂੰ, ਬਾਲੀ ਸਾਹਿਬ ਨੇ ਠੀਕ ਕਿਹਾ ਕਿ ਕਿੰਨੇ ਲੋਕਾਂ ਨੂੰ ਤੁਸੀਂ ਐਟ ਏ ਟਾਈਮ ਦੇ ਸਕਦੇ ਹੋ, ਮੈਂ ਕਹਿੰਦਾ ਤੁਹਾਡੇ ਕੋਲ ਲਿਮਿਟਡ ਮੈਨ ਪਾਵਰ ਹੈ, ਯੂ ਟੈਲ ਦੀ ਪੀਪਲ ਆਈ ਹੈਵ ਬੀਨ ਡੂਇੰਗ, ਮੇਰੇ ਕੋਲ 10,000 ਬੰਦਾ ਆ ਜਾਂਦਾ ਸੀ ਮੈਡੀਕਲ ਘਰੋਂ ਜੀ, ਅਸੀਂ ਉਹਨਾਂ ਨੂੰ ਡੇਟਾਂ ਦੇ ਦਿੰਦੇ ਸੀ ਜੀ, ਉਹਨਾਂ ਨੂੰ ਦੱਸਦੇ ਵੀ ਨਹੀਂ ਤਾਂ ਹੋਣਾ ਨਹੀਂ ਪਾਈ ਜਾਓ ਕਿ ਉਸ ਜਿੰਨਾ। ਸੋ ਤੁਸੀਂ ਪਲੈਨਿੰਗ ਕਰ ਸਕਦੇ ਹੋ, ਇੱਕ ਡਿਸਟ੍ਰਿਕਟ ਲੈਵਲ 'ਤੇ 10,000 ਬੰਦੇ ਨੂੰ ਪਲੈਨ ਕਰ ਸਕਦਾ ਹੈ, ਵਾਈ ਕਾਂਟ ਦੀ ਨੇਸ਼ਨ ਪਲੈਨ ਇਟ? ਅਸੀਂ ਪਲੈਨਿੰਗ ਨਹੀਂ ਕਰੀ, ਅਸੀਂ ਕਿਉਸ 'ਚ ਖੁਸ਼ ਹੁੰਦੇ ਹਾਂ, ਅਸੀਂ ਤਾਂ ਇੱਥੇ ਤੱਕ ਪਹੁੰਚ ਗਏ, ਅਸੀਂ ਕਿੱਥੇ ਕਰੋਨਾ ਨੂੰ ਹੈਂਡਲ ਕਰ ਰਿਹਾ? ਅੱਜ ਪਾਰਲੀਮੈਂਟ ਜਿਹੜਾ ਹਾਊਸ ਸੰਸਦ ਭਵਨ ਬਣ ਰਿਹਾ ਉਹਨੂੰ ਐਸੈਂਸ਼ੀਅਲ ਕਮਿਊਨਿਟੀ 'ਚ ਡਿਕਲੇਅਰ ਕਰਤਾ, ਜੇ ਸਾਡੀ ਸੰਸਦ ਕਮਿਊਨਿਟੀ ਸਰ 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 ਡਾਟ ਕਰਕੇ ਸਰ ਤੁਹਾਡੇ ਤੁਹਾਡੇ ਸਵਾਲ ਨਾਲ ਹੀ ਹੈ ਸਰ, ਵੈਕਸੀਨੇਸ਼ਨ ਨੂੰ ਸਰ ਐਸੈਂਸ਼ੀਅਲ ਕਮਿਊਨਿਟੀ 'ਚ ਪਾਉਣਾ ਚਾਹੀਦਾ ਜਿੰਨਾ ਵੀ ਕੋਰੋਨਾ ਕਾਲ ਦੇ ਵਿੱਚ ਜਿਹੜੀ ਸਮੱਗਰੀ ਹੈ? ਮੈਂ ਇਹ ਉਦਾਹਰਨ ਹੀ ਤਾਂ ਦਿੱਤੀ ਹੈ, ਸੰਸਦ ਨੂੰ ਤਾਂ ਕਹਿਤਾ ਐਸੈਂਸ਼ੀਅਲ ਕਮਿਊਨਿਟੀ ਹੈ, ਅਸੀਂ ਵੈਕਸੀਨ ਨੂੰ ਕਿਹਾ ਨਹੀਂ ਵੀ ਐਸੈਂਸ਼ੀਅਲ ਕਮਿਊਨਿਟੀ ਹੈ। ਨੰਬਰ 1, ਬਾਲੀ ਸਾਹਿਬ ਨੇ ਕਿਹਾ ਸੀ ਵੀ ਸਾਨੂੰ ਪ੍ਰਾਈਸ ਨਹੀਂ ਡਿਸਕਸ ਕਰਨੀ ਚਾਹੀਦੀ, ਜੇ ਪ੍ਰਾਈਸ ਡਿਸਕਸ ਨਹੀਂ ਹੋਏਗੀ ਤਾਂ ਵੈਕਸੀਨ ਹੋਏਗਾ ਹੀ ਨਹੀਂ। ਜੇ ਸਰਕਾਰਾਂ ਵੀ ਖਰੀਦ ਕੇ ਲਾਉਣ 20,000 ਕਰੋੜ ਰੁਪਏ ਦਾ ਕੰਪਨੀਆਂ ਨੂੰ ਫਾਇਦਾ ਹੋਊ, ਕਿਉਂਕਿ 150 ਦੀ ਬਜਾਏ 300 ਚ ਵੇਚਣਾ। ਜੇ ਪ੍ਰਾਈਵੇਟ ਵਾਲੇ ਜਿਵੇਂ ਬੇਦੀ ਸਾਹਿਬ ਨੇ ਕਿਹਾ, ਜਿੰਨਾ ਪ੍ਰਾਈਵੇਟ ਕੋਲ ਆਊ ਉੱਥੇ ਮੇਰੇ ਖਿਆਲ 400-500 ਰੁਪਇਆ ਉਹਨਾਂ ਨੇ ਕਿਹਾ, ਪਹਿਲਾਂ ਤਾਂ 1,000 ਆ ਰਿਹਾ ਸੀ, ਉਹਦੇ ਨਾਲ ਜਦ ਅਸੀਂ ਕੈਲਕੂਲੇਟ ਕਰਾਂਗੇ 30,000 ਤੁਸੀਂ ਇੱਕ ਪਹਿਲੀ ਸਟੋਕ ਨਾਲ, ਇੱਕ ਤਾਂ ਆਪਦੇ ਗਲੋਂ ਲਾ ਕੇ ਪਾਤਾ ਸਟੇਟਾਂ ਦੇ ਜਿੰਮੇ, ਉਹਨਾਂ ਕੋਲ ਪੈਸਾ ਕੋਈ ਨਹੀਂ, ਦੂਜਾ ਤੁਸੀਂ 30,000 ਕਰੋੜ ਦਾ ਕੰਪਨੀਆਂ ਨੂੰ ਮੁਨਾਫਾ ਦੇਤਾ, ਇਹਦੇ ਤਾਂ ਇਹੀ ਪਤਾ ਲੱਗਦਾ ਵੀ ਤੁਸੀਂ ਘੜੇ 'ਚ ਜਿੰਨ ਪਾਇਆ ਹੋਇਆ, ਜਿੱਦਾਂ ਤੁਹਾਡਾ ਦਿਲ ਕਰਦਾ ਉਹਨੂੰ ਬਾਹਰ ਕੱਢ ਦਿੰਦੇ ਹੋ ਆਪਦੀ ਪੋਲੀਟਿਕਸ ਵਾਸਤੇ। ਅਸੀਂ ਕਹਿੰਦਾ ਪੋਲੀਟਿਕਸ ਨਾ ਕਰੋ, ਨਹੀਂ ਕਰਨੀ ਚਾਹੀਦੀ, ਬਿਲਕੁਲ ਠੀਕ ਹੈ, ਅਸੀਂ 4 ਡਾਕਟਰ ਬੈਠੇ ਹਾਂ, ਸਾਰੀ ਉਮਰ ਸਾਡੇ ਮਤਭੇਦ ਹੋ ਸਕਦੇ ਨੇ, ਸਾਡੇ ਵਿਚਾਰ ਵੱਖਰੇ ਹੋ ਸਕਦੇ ਨੇ, ਵੱਖਰੀਆਂ, ਪਰ ਇੱਕ ਗੱਲ ਦੇ ਉੱਤੇ ਡਾਕਟਰ ਕਮਿਊਨਿਟੀ ਪੱਕੀ ਹੈ ਕਿ ਅਸੀਂ ਮਰੀਜ਼ ਦਾ ਧਿਆਨ ਪੂਰੇ ਬਿਨਾਂ ਕਿਸੇ ਭੇਦਭਾਵ ਦੇ ਪੂਰੀ ਆਪਦੀ ਯੋਜਨਾਬੰਦੀ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹਦੇ ਬਾਵਜੂਦ ਜਿੰਨੀ ਯੋਜਨਾਬੰਦੀ ਅਸੀਂ ਪੁਖਤਾ ਕਰਦੇ ਹਾਂ, ਇਹਦੇ ਬਾਵਜੂਦ ਸਭ ਤੋਂ ਗਲਤੀਆਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਮੰਨਦੇ ਹਾਂ ਇਹ ਗਲਤੀ ਹੋਈ ਹੈ, ਪਰ ਇਹ ਜਿਹੜਾ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਉਹਨੂੰ ਤਾਂ ਇੱਕ ਪਾਸੇ ਕਰਤਾ, ਇਹ ਤਾਂ ਪੁਲਿਸ ਹੈਂਡਲ ਕਰ ਰਹੀ ਹੈ, ਪੁਲਿਸ ਮੈਡੀਕਲ ਪ੍ਰੋਬਲਮ ਨੂੰ ਕਿਵੇਂ ਹੈਂਡਲ ਕਰੂ? ਪੁਲਿਸ ਲਾ ਐਂਡ ਆਰਡਰ ਨੂੰ ਤਾਂ ਹੈਂਡਲ ਕਰ ਸਕਦੀ ਹੈ। ਸੋ ਇਸ ਕਰਕੇ ਅਸੀਂ ਬਿਲਕੁਲ ਨਾ ਸਾਇੰਟੀਫਿਕ ਐਟੀਟਿਊਡ ਰੱਖਿਆ, ਨਾ ਅਸੀਂ ਨੀਤ ਰੱਖੀ ਹੈ, ਨਾ ਅਸੀਂ ਪੋਲੀਟੀਕਲ ਵਿਲ ਰੱਖੀ ਹੈ, ਅਸੀਂ ਇਹਨੂੰ ਪੋਲੀਟੀਕਲ ਵੈਪਨ ਬਣਾਇਆ, ਅਸੀਂ ਇਹਨੂੰ ਇਕਨੋਮਿਕ ਵੈਪਨ ਬਣਾਇਆ, ਅਸੀਂ ਇਹਨੂੰ ਈਵਨ ਡਿਸਕ੍ਰਿਮੀਨੇਸ਼ਨ ਦਾ ਵੈਪਨ ਬਣਾਇਆ। ਠੀਕ ਹੈ, ਫਿਰ ਤਾਂ ਹੀ ਚੱਲੇਗਾ। ਠੀਕ, ਮੈਂ ਥੋੜ੍ਹਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਸਰ। ਪੋਲੀਟੀਕਲ ਵੈਪਨ ਬਣਾਇਆ, ਇਕਨੋਮਿਕ ਵੈਪਨ ਬਣਾਇਆ ਅਤੇ ਡਿਸਕ੍ਰਿਮੀਨੇਸ਼ਨ ਦਾ ਵੈਪਨ ਬਣਾਇਆ। ਡਿਸਕ੍ਰਿਮੀਨੇਸ਼ਨ ਦਾ ਮਤਲਬ ਜਿਹੜਾ ਵਖਰੇਵਾਂ ਸੂਬਿਆਂ ਦਾ, ਜਿੱਥੇ ਸਰਕਾਰ ਆ ਜਿਹਦੀ ਸੱਤਾ ਇਸ ਤਰੀਕੇ ਨਾਲ ਵੀ ਸੋਚਦੀ ਪਈ, ਇਹੋ ਜਿਹੇ ਇਲਜ਼ਾਮ ਵੀ ਲੱਗਦੇ ਪਏ ਆ। ਫੈਡਰਲ ਸਟਰਕਚਰ ਵਾਲਾ ਮੁੱਦਾ ਵੀ ਖੜਾ ਹੋ ਗਿਆ, ਬਹੁਤ ਸਾਰੇ ਸਵਾਲ ਆ, ਸਾਰੇ ਸਵਾਲਾਂ ਨੂੰ ਐਡਰੈਸ ਕਰਨਾ ਪੈਂਦਾ। ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ, ਚਰਚਾ ਕੇ ਬਤਾਵਾਂਗੇ। ਸਵਾਲ ਇੱਕੋ ਪੁੱਛ ਰਿਹਾ, ਦੇਸ਼ ਵਿੱਚ ਕਰੋਨਾ ਵੈਕਸੀਨੇਸ਼ਨ ਲਈ ਸਰਕਾਰਾਂ ਤੋਂ ਲੋਕਾਂ ਤੱਕ
ਸਰ ਇੱਕ ਤਾਂ ਵੈਕਸੀਨ ਦੀ ਕੀਮਤ ਮੈਂ ਸਰ ਇਹਦਾ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਮੈਂ ਰਹਿ ਨਹੀਂ ਸਕਦਾ ਸਰ ਇਹ ਜ਼ਿਕਰ ਕੀਤੇ ਬਿਨਾਂ ਕਿਉਂਕਿ ਮੈਂ ਸਰ ਉਹ ਜਿਹੜਾ ਝੁੱਗੀ ਚੌਂਪੜੀ 'ਚ ਬੈਠਾ ਸਰ ਉਹਦੀ ਗੱਲ ਕਰਨਾ ਚਾਹੁੰਦਾ ਜਿਹੜਾ ਰਿਕਸ਼ਾ ਚਲਾਉਂਦਾ ਸਰ ਮੈਂ ਉਹਦੀ ਗੱਲ ਕਰਨਾ ਚਾਹੁੰਦਾ ਸਰ ਉਹ ਮੇਰੀ ਡਿਬੇਟ ਦੇਖਦਾ ਸਰ ਉਹ ਸੁਣਦਾ ਮੈਨੂੰ ਮੈਂ ਸਰ ਸਵਾਲ ਉਹਨਾਂ ਦਾ ਕਰ ਰਿਹਾ ਉਹ ਕੀਮਤ ਨੂੰ ਲੈ ਕੇ ਪਰੇਸ਼ਾਨ ਹੈ ਇੱਕ ਉਹ ਇਸ ਗੱਲ ਤੋਂ ਪਰੇਸ਼ਾਨ ਆ ਜੇ ਅੱਜ ਲਾਈਨ ਵਿੱਚ ਲੱਗ ਕੇ ਉਹਦਾ ਟੀਕਾ ਲੱਗ ਗਿਆ ਅਗਲਾ ਟੀਕਾ ਕਿੰਨੇ ਹਫ਼ਤਿਆਂ ਬਾਅਦ ਲਵਾਉਣਾ ਉਹਨੂੰ ਦੱਸਿਆ ਤਾਂ ਜਾਂਦਾ ਪਰ ਉਹਨੂੰ ਇਹ ਨਹੀਂ ਪਤਾ ਵੀ ਕਿਹੜੇ ਟੀਕਾਕਰਨ ਕੇਂਦਰ 'ਚ ਮੈਂ ਜਾਣਾ ਦੂਜੀ ਵਾਰੀ ਡਾਕਟਰ ਦੀਪਤੀ ਹਾਂਜੀ ਦੇਖੋ ਜਿਹੜੀ ਗੱਲ ਪਹਿਲੇ ਕੀਮਤ ਦੀ ਹੈਗੀ ਹੈ ਦੇਖੋ ਸਾਡੀ ਜਿਹੜੀ ਹੈਗੀ ਹੈ ਨੈਸ਼ਨਲ ਹੈਲਥ ਪੋਲਿਸੀ ਉਹ ਆਪਾਂ ਜੇ ਉਹਨੂੰ ਮਤਲਬ ਕਿ ਤੀਸਰੀ ਹੈਲਥ ਪੋਲਿਸੀ 2017 ਵਿੱਚ ਹੋਈ ਹੈ ਅਸੀਂ ਸੈਕਿੰਡ ਹੈਲਥ ਪੋਲਿਸੀ 2002 ਦੇ ਵਿੱਚ 2002 ਦੇ ਵਿੱਚ ਅਸੀਂ ਉਸ ਨੂੰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵੱਲ ਲੈ ਕੇ ਜਾਣਾ ਸ਼ੁਰੂ ਕੀਤਾ ਅਤੇ ਹੁਣ ਜਿਹੜੀ 2017 ਵਾਲੀ ਹੈ ਉਹਦੇ ਪਹਿਲੇ ਪ੍ਰੀਐਂਬਲ ਦੇ ਵਿੱਚ ਪਹਿਲੇ ਪੈਰਾਗ੍ਰਾਫ ਵਿੱਚ ਲਿਖਿਆ ਹੋਇਆ ਕਿ ਇਹ ਹੈਲਥ ਮਾਰਕੀਟ ਜੀ ਹੈਗੀ ਹੈ ਹੈਲਥ ਇੰਡਸਟਰੀ ਇਹਨੂੰ ਆਪਾਂ ਡਿਕਲੇਅਰ ਕਰਦੇ ਹੈਗੇ ਹਾਂ ਯਾਨੀ ਕਿ ਪ੍ਰਾਈਵੇਟ ਵਾਲਿਆਂ ਨੂੰ ਪੂਰੀ ਜਿਹੜੀ ਆਪਾਂ ਦੇਖ ਸਕਦੇ ਹੈਗਾ ਪੂਰਾ ਪੈਟਰਨ ਜਿਹੜਾ ਹੈਗਾ ਉਹ ਅਸੀਂ ਦੇਖ ਸਕਦੇ ਹਾਂ ਕਿ ਉਹ ਜਿਹੜਾ ਪ੍ਰਾਈਵੇਟ ਵਾਲਿਆਂ ਨੂੰ ਹੱਥ ਦੇਣ ਦੀ ਗੱਲ ਹੈਗੀ ਹੈ ਅਤੇ ਜਿੱਥੋਂ ਤੱਕ ਗੱਲ ਹੈਗੀ ਹੈ ਤੁਸੀਂ ਲਾਈਨਾਂ ਵਿੱਚ ਲੱਗਣ ਦੀ ਜਾਂ ਉਹਨਾਂ ਦੀ ਬਿਲਕੁਲ ਸਹੀ ਗੱਲ ਹੈਗੀ ਹੈ ਆਪਣੇ ਇੱਕ ਸਾਥੀ ਮਿਲਣ ਦਾ ਕਿ ਆਪਣੇ ਡਾਕਟਰ ਬਾਲੀਕਾ ਸੀ ਇਸ ਨੂੰ ਮਤਲਬ ਕਿ ਨੈਸ਼ਨਲ ਵੈਕਸੀਨੇਸ਼ਨ ਪ੍ਰੋਗਰਾਮ ਬਣਾਉਣਾ ਚਾਹੀਦਾ ਅਤੇ ਇਹ ਸਭ ਦੇ ਵਾਸਤੇ ਇਹ ਫ੍ਰੀ ਹੋਣੀ ਚਾਹੀਦੀ ਹੈ ਇਹ ਪ੍ਰਾਈਵੇਟ ਵਾਲਿਆਂ ਨੂੰ ਜੇ ਦੇਣੀ ਵੀ ਹੈਗੀ ਹੈ ਤਾਂ ਇਹ ਆਪ ਦੇ ਦੇਣ ਲਗਾਉਣ ਦੇ ਸੈਂਟਰ ਬੜਾ ਵਧਾ ਦੇਣ ਪਰ ਉੱਥੇ ਵੀ ਉਹਨਾਂ ਨੂੰ ਕੋਈ ਵੀ ਪੈਸਾ ਜਿਹੜਾ ਹੈਗਾ ਉਹ ਲੈਣਾ ਨਹੀਂ ਚਾਹੀਦਾ 150 ਤੇ 250 ਦੀ ਵੀ ਜਿਹੜੀ ਗੱਲ ਸੀਗੀ ਉਹ ਵੀ ਗਲਤ ਸੀਗੀ ਇੱਥੋਂ ਤੱਕ ਕਿ ਸਰ ਅਸੀਂ ਫ੍ਰੀ ਲਾ ਸਕਦੇ ਹਾਂ ਡਾਕਟਰ ਦੀਪਤੀ ਸਰ ਅਸੀਂ ਫ੍ਰੀ ਲਾ ਸਕਦੇ ਹਾਂ ਵੈਕਸੀਨੇਸ਼ਨ ਤਾਂ ਫ੍ਰੀ ਲਾ ਸਕਦੇ ਹਾਂ ਨਾ ਲੋਕਾਂ ਦੀ ਸਿਹਤ ਦੀ ਜ਼ਿੰਮੇਵਾਰੀ ਹੈਗੀ ਸਾਡੀ ਅਸੀਂ ਲੋਕਾਂ ਨੂੰ ਸਰ ਫ੍ਰੀ ਵੀ ਹੋਰ ਬਹੁਤ ਕੁਝ ਦਿੰਦੇ ਹਾਂ ਇਲੈਕਸ਼ਨ ਵਿੱਚ ਐਲਾਨ ਕਰ ਦਿੰਦੇ ਅਸੀਂ ਇਹ ਕਰ ਦਾਂਗੇ ਉਹ ਕਰ ਦਾਂਗੇ ਹਾਲਾਂਕਿ ਅਸੀਂ ਐਲਾਨ ਕਰਕੇ ਭੱਜ ਵੀ ਜਾਂਦੇ ਸਰ ਪਰ ਇਹਦੇ ਵਿੱਚ ਤਾਂ ਭੱਜਣਾ ਔਖਾ ਡਾਕਟਰ ਦੀਪਤੀ ਪਰ ਤੁਸੀਂ ਅਸੀਂ ਹੈਲਥ ਬਜਟ ਦੀ ਗੱਲ ਕਰਦੇ ਹਾਂ ਹੈਲਥ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ ਉਹਦੇ ਵਾਸਤੇ ਗੱਲ ਸਾਨੂੰ ਪ੍ਰਾਇੋਰਟੀ ਦੀ ਹੈਗੀ ਹੈ ਸਾਡੀ ਪ੍ਰਾਇੋਰਟੀ ਹੋਈ ਹੈ ਨਹੀਂ ਹੈਲਥ ਸਾਡੀ ਪ੍ਰਾਇੋਰਟੀ ਹੈ ਅਸੀਂ ਹੁਣ ਤੱਕ ਕਹਿ ਸਕਦੇ ਹਾਂ ਕਿ ਪਿਛਲੇ 70 ਸਾਲ ਤੋਂ ਸਾਡਾ ਹੈਲਥ ਬਜਟ ਜਿਹੜਾ ਹੈਗਾ ਕਦੇ ਵੀ 2% ਨਹੀਂ ਹੋਇਆ 1.1 1.2 1.3 ਇਸ ਵਾਰੀ ਵੀ ਜਿਹੜਾ ਹੈਗਾ ਉਹ 1.4% ਹੈਗਾ ਅਸੀਂ ਕਦੀ 2% ਵੀ ਟੱਚ ਨਹੀਂ ਕੀਤਾ ਜਦੋਂ ਕਿ WHO ਕਹਿੰਦੀ ਹੈ 6% ਹੋਣਾ ਚਾਹੀਦਾ ਹੈਗਾ ਅਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਅਸੀਂ ਆਪਣੀ ਪ੍ਰਾਇੋਰਟੀ ਹੋਈ ਨਹੀਂ ਹੈਗੀ ਇਸ ਕਰਕੇ ਅਸੀਂ ਫ੍ਰੀ ਹੈਂਡ ਮਤਲਬ ਕਿ ਜਿਹੜਾ ਹੈਗਾ ਪ੍ਰਾਈਵੇਟ ਵਾਲਿਆਂ ਨੂੰ ਦੇਣਾ ਪਸੰਦ ਕਰਦੇ ਹੈਗੇ ਆ ਪਰ ਆਪ ਜ਼ਿੰਮੇਵਾਰੀ ਲੈਣ ਤੋਂ ਭੱਜ ਰਹੇ ਹੈਗੇ ਠੀਕ ਹੈ ਸਾਫ ਗੱਲ ਹੈ ਠੀਕ ਹੈ ਡਾਕਟਰ ਬੇਦੀ IMA ਸਰ ਇਹ ਗੱਲ ਚੱਕ ਸਕਦਾ ਹੈ ਕਿ ਫ੍ਰੀ ਵੈਕਸੀਨੇਸ਼ਨ ਹੋਣੀ ਚਾਹੀਦੀ ਹੈ ਕਿ IMA ਨੂੰ ਲੱਗਦਾ ਹੈ ਕਿ ਭਾਈ ਜਿਹੜੇ ਜਿੰਨੇ ਕੁ ਪੈਸੇ ਸਰਕਾਰ ਲੈ ਰਹੀ ਹੈ ਉਹ ਲੈਣੇ ਜ਼ਰੂਰੀ ਹੈ ਕਿਉਂਕਿ ਸਾਡੀ ਸਰ ਆਰਥਿਕ ਹਾਲਤ ਵੀ ਉਹੋ ਜਿਹੀ ਨਹੀਂ ਹੈਗੀ ਡਾਕਟਰ ਬੇਦੀ ਤੁਹਾਨੂੰ ਪਤਾ ਹੀ ਹੈ ਸਰ ਵੈਸੇ ਤਾਂ ਅਸੀਂ ਸਰ 5 ਟ੍ਰਿਲੀਅਨ ਦੀ ਗੱਲ ਕਰਦੇ ਹਾਂ ਪਰ ਉਹ ਟ੍ਰਿਲੀਅਨ ਵਾਲਾ ਮਾਮਲਾ ਇਹ ਠੰਡਾ ਡਾਕਟਰ ਬੇਦੀ ਦੇਖੋ ਇਹ ਹੈ ਕਿ ਇਕਨੋਮਿਕ ਸਟਿਮੂਲਸ ਸਾਰੀ ਕੰਟਰੀ ਜਿਹੜੀਆਂ ਦੀ ਉਹਨਾਂ ਨੇ ਇਹ ਕੀਤੀਆਂ ਨੇ ਰਾਈਟ ਸੋ ਇਕਨੋਮਿਕ ਸਟਿਮੂਲਸ ਪੈਕੇਜ ਅਗਰ ਅਸੀਂ ਅਨਾਉਂਸ ਨਹੀਂ ਕਰ ਸਕਦੇ ਤੇ ਐਟਲੀਸਟ ਫ੍ਰੀ ਵੈਕਸੀਨੇਸ਼ਨ ਜਿਹੜੀ ਹੈਗੀ ਹੈ ਉਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਨਾਓ ਅਸੀਂ ਕਹਿੰਦੇ ਹਾਂ ਇੱਕ ਪਾਸੇ ਡਿਜ਼ਾਸਟਰ ਮੈਨੇਜਮੈਂਟ ਐਕਟ ਅਸੀਂ ਲਾਗੂ ਕੀਤਾ ਹੈ ਵਿਚ ਮੀਨਸ ਕਿ ਸੈਂਟਰ ਦੀ ਜਿਹੜੀ ਰਿਸਪੋਂਸੀਬਿਲਿਟੀ ਹੈ ਉਹ ਮੇਨਲੀ ਇਹ ਇਸ ਟਾਈਮ ਦੇ ਵਿੱਚ ਉਹ ਬਣ ਜਾਂਦੀ ਹੈ ਜਿੱਥੇ ਤੇ ਲੱਗਦਾ ਹੈ ਕਿ ਵੀ ਸੈਂਟਰ ਨੂੰ ਕਿ ਵੀ ਉਹਨਾਂ ਨੇ ਆਪਣੀ ਰਿਸਪੋਂਸੀਬਿਲਿਟੀ ਲੈਣੀ ਹੈ ਉਹ ਲੈ ਲੈਂਦੇ ਨੇ ਜਿਵੇਂ ਤੁਸੀਂ ਕਿਹਾ ਕਿ ਫੈਡਰਲ ਸਟਰਕਚਰ ਦੇ ਉੱਤੇ ਵੀ ਇਹਦਾ ਜਿਹੜਾ ਹੈਗਾ ਉਹ ਅਸਰ ਪੈਂਦਾ ਹੈ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਵੀ ਰਿਸਪੋਂਸੀਬਿਲਿਟੀ ਨਹੀਂ ਲੈਣੀ ਉਹ ਸਟੇਟ ਦੇ ਉੱਤੇ ਛੱਡ ਦਿੰਦੇ ਨੇ ਸੋ ਇਹ ਹੈਲਥ ਜਿਹੜੀ ਹੈਗੀ ਹੈ ਔਰ ਇਹ ਮਹਾਮਾਰੀ ਹੈ ਹੈਲਥ ਨਾਲ ਹੀ ਇਕੱਲੀ ਜੁੜੀ ਹੋਈ ਨਹੀਂ ਹੈ ਇਹ ਕਈ ਚੀਜ਼ਾਂ ਨਾਲ ਸੰਬੰਧਿਤ ਹੈ ਇਹਦਾ ਸੰਬੰਧ ਇਕਨੋਮਿਕਸ ਨਾਲ ਹੈ ਪੋਲੀਟਿਕਸ ਨਾਲ ਹੈ ਸਾਇੰਸ ਨਾਲ ਹੈ ਹੈਲਥ ਨਾਲ ਹੈ ਸੈਨੀਟੇਸ਼ਨ ਨਾਲ ਹੈ ਨਾਓ ਅਗੇਨ ਇਟ ਕਮਸ ਟੂ ਗੁੱਡ ਗਵਰਨੈਂਸ ਸੋ ਮਾਈ ਪ੍ਰੋਬਲਮ ਇਜ਼ ਕਿ ਠੀਕ ਹੈ ਇੱਥੇ ਮੈਂ ਬੈਠਾ ਹੋਇਆ ਇੱਕ ਡਾਕਟਰ ਨਹੀਂ ਇੱਕ IMA ਦਾ ਸਦੱਸ ਹੋਣ ਕਰਕੇ ਮੈਂ ਇੱਕ ਹੋਰ ਗੱਲ ਕਰਾਂਗਾ ਕਿ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਹੈ IRS ਹੈ IPS ਹੈ ਬਟ ਇੰਡੀਅਨ ਮੈਡੀਕਲ ਸਰਵਿਸ ਅੱਜ ਤੱਕ ਨਹੀਂ ਬਣਾਈ ਔਰ ਅੱਜ ਉਹਦਾ ਖਮਿਆਜ਼ਾ ਅਸੀਂ ਭੁਗਤਦੇ ਪਏ ਹਾਂ ਅਗਰ ਇੱਕ ਸੀਮਲੈਸ ਸਰਵਿਸ ਬਣੀ ਹੁੰਦੀ ਸੈਂਟਰ ਤੋਂ ਸਟੇਟ ਦੇ ਵਿੱਚ ਅਗਰ ਅਸੀਂ ਇਹ ਉਸਨੂੰ ਇੱਕ ਸੀਮਲੈਸਲੀ ਚਲਾਈ ਹੁੰਦੀ ਤੇ ਅੱਜ ਵੈਕਸੀਨੇਸ਼ਨ ਔਰ ਬਾਕੀ ਜਿੰਨੇ ਵੀ ਜਿਹੜੇ ਸਾਡੀ ਮੁਹਿੰਮ ਨੇ ਇਸ ਦੌਰਾਨ ਔਰ ਇਹ ਜਿਹੜੀ ਮੁਹਿੰਮ ਸਾਡੀ ਸੀਮਲੈਸਲੀ ਸਾਡੇ ਵੱਲ ਆਉਂਦੀ ਜੀ ਠੀਕ ਹੈ ਮੈਂ ਛੋਟਾ ਬ੍ਰੇਕ ਲਵਾਂ ਬ੍ਰੇਕ ਤੋਂ ਬਾਅਦ ਵਾਪਸ ਆਊਂਗਾ ਡਾਕਟਰ ਗਰਗ ਅਤੇ ਡਾਕਟਰ ਬਾਲੀ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਸਾਡਾ ਟਾਰਗੇਟ ਕੀ ਹੋਣਾ ਚਾਹੀਦਾ ਕੀ ਅਸੀਂ ਉਹ ਟਾਰਗੇਟ ਅਚੀਵ ਕਰ ਸਕਦੇ ਹਾਂ ਅਤੇ ਵੈਕਸੀਨੇਸ਼ਨ ਜਿਹੜੀ ਪਹਿਲੀ ਡੋਜ਼ ਆ ਦੂਜੀ ਡੋਜ਼ ਆ ਇੱਥੋਂ ਤੱਕ ਸੀਮਤ ਹੈ ਜਾਂ ਇਸ ਤੋਂ ਅੱਗੇ ਵੀ ਜਾਇਆ ਜਾਊਗਾ ਵਾਪਸ ਆ ਰਹੇ ਇਹ ਵੱਡਾ ਸਵਾਲ ਇੱਕੋ ਪੁੱਛਣਾ ਦੇਸ਼ ਵਿੱਚ ਕਰੋਨਾ ਵੈਕਸੀਨੇਸ਼ਨ ਲਈ ਸਰਕਾਰਾਂ ਤੋਂ ਲੋਕਾਂ ਤੱਕ ਰੇਡ ਕਾ ਕੀ ਹੈ ਡਾਕਟਰ ਬਾਲੀ ਸਰ ਸਾਡਾ ਇੱਕ ਟਾਰਗੇਟ ਵੀ ਹੋਣਾ ਚਾਹੀਦਾ
ਇਹ ਗੱਲ ਕਰ ਰਹੇ ਆ ਡਾਕਟਰ ਬੇਦੀ ਨੇ ਗੱਲ ਕੀਤੀ ਐਗਜ਼ੀਕਿਊਸ਼ਨ ਪਲਾਨਿੰਗ ਤੋਂ ਅੱਗੇ ਐਗਜ਼ੀਕਿਊਸ਼ਨ ਹੁੰਦੀ ਹੈ ਸਰ ਇੱਕ ਟਾਰਗੇਟ ਹੋਣਾ ਚਾਹੀਦਾ ਅਮਰੀਕਾ ਜਿਵੇਂ ਕਹਿੰਦਾ ਕਿ ਅਸੀਂ ਇਸ ਮਹੀਨੇ ਤੱਕ ਜਾਂ ਇੰਨੀ ਤਰੀਕ ਤੱਕ ਅਸੀਂ ਸਾਰਿਆਂ ਨੂੰ ਵੈਕਸੀਨੇਟ ਕਰ ਦੇਵਾਂਗੇ ਜਿਵੇਂ ਉਹਨਾਂ ਦੇ ਇੱਕ ਸੂਬੇ ਨੇ ਕਹਿਤਾ ਕਿ ਅਸੀਂ ਵੈਕਸੀਨੇਟ ਕਰ ਚੁੱਕੇ ਹਾਂ ਡਾਕਟਰ ਬਾਲੀ ਇਹੋ ਜਿਹਾ ਪਲਾਨ ਸਾਡਾ ਹੈਗਾ ਸਰ ਜਾਂ ਅਸੀਂ ਉਸ ਪਲਾਨ ਬਾਰੇ ਸੋਚ ਨਹੀਂ ਸਕਦੇ ਆਈ ਥਿੰਕ ਨਾ ਸਾਡੇ ਕੋਲ ਉਹ ਕੈਪੇਬਿਲਿਟੀ ਹੈ ਨਾ ਵਿਜ਼ਨ ਹੈ ਨਾ ਸਾਡਾ ਥਾਟ ਪ੍ਰੋਸੈਸ ਹੈ ਨਾ ਅਸੀਂ ਆਪਣੀ ਪੋਲੀਟੀਕਲ ਬਿਕਰਿੰਗ ਤੋਂ ਉੱਪਰ ਉੱਠ ਸਕਦੇ ਹਾਂ ਨਾ ਅਸੀਂ ਇੱਕ ਪਾਰਟੀ ਬੀਜੇਪੀ ਵੈਕਸੀਨ ਆਪ ਪਾਰਟੀ ਵੈਂਟੀਲੇਟਰ ਤ੍ਰਿਣਮੂਲ ਕਾਂਗਰਸ ਆਕਸੀਜਨ ਇਸ ਲੜਾਈ ਤੋਂ ਉੱਪਰ ਉੱਠ ਸਕਦੇ ਇਹ ਇੱਕ ਸਾਡੀ ਇਸ ਵੇਲੇ ਵਿਜ਼ਨ ਨਹੀਂ ਹੈ ਸਾਨੂੰ ਅਨਫੋਰਚੁਨੇਟਲੀ ਉਹਨੂੰ ਐਕਸੈਪਟ ਕਰਨਾ ਪਏਗਾ ਮੈਂ ਵਾਪਸ ਵੈਕਸੀਨ ਤੇ ਆਵਾਂਗਾ ਕਿ ਇਹ ਸ਼ਾਇਦ ਪਹਿਲੇ ਤਾਂ ਮੈਂ ਚਾਹੁੰਦਾ ਸੀ ਕਿ ਡਿਸਕਸ਼ਨ ਨਹੀਂ ਹੁੰਦੀ ਪ੍ਰਾਈਸਿੰਗ ਦੇ ਉੱਪਰ ਹੁਣ ਅਗਰ ਆਈਡੀਅਲ ਸਿਚੁਏਸ਼ਨ ਵਿੱਚ ਸਾਨੂੰ ਇਹਨੂੰ ਵੈਕਸੀਨ ਨੂੰ ਸਾਰਿਆਂ ਨੂੰ ਫ੍ਰੀ ਦੇਣਾ ਚਾਹੀਦਾ ਉਹਦੇ ਵਿੱਚ ਕੋਈ ਦੋ ਰਾਏ ਨਹੀਂ ਬਟ ਇਹ ਸਾਡੀ ਇਕਨੋਮਿਕ ਕੰਡੀਸ਼ਨ ਨਹੀਂ ਹੈ ਕਿ ਅਸੀਂ ਸਾਰਿਆਂ ਨੂੰ ਫ੍ਰੀ ਵੈਕਸੀਨ ਦੇ ਸਕੀਏ ਅਗਰ ਸਾਰਿਆਂ ਨੂੰ ਵੈਕਸੀਨ ਫ੍ਰੀ ਦੇਵਾਂਗੇ ਤੇ ਕਿੱਥੋਂ ਪੈਸਾ ਆਏਗਾ ਪੈਸਾ ਆਏਗਾ ਟੈਕਸ ਪੇਅਰਸ ਨੂੰ ਸਾਡੇ 3% ਟੈਕਸ ਪੇਅਰਸ ਹੈ ਜਿਹੜੇ ਸਾਰੇ ਇਨਕਮ ਟੈਕਸ ਪੇ ਕਰਦੇ ਸਰ ਮੈਂ ਡਾਕਟਰ ਬਾਲੀ ਮੈਂ ਇਸ ਨਾਲ ਇਤਫਾਕ ਨਹੀਂ ਰੱਖਦਾ ਸਰ ਡਾਕਟਰ ਬਾਲੀ ਅਸੀਂ ਹਰ ਵਸਤੂ ਦਾ ਸਰ ਟੈਕਸ ਪੇ ਕਰਦੇ ਪਏ ਸਰ ਉਹ ਸਰ ਸਾਨੂੰ ਦੱਸਿਆ ਜਾਂਦਾ ਕਿ 3% ਟੈਕਸ ਪੇਅਰ ਹੈ ਸਰ ਸਰ ਅਸੀਂ ਹਰ ਚੀਜ਼ ਖਰੀਦਦੇ ਹਾਂ ਡਾਕਟਰ ਬਾਲੀ ਤੁਸੀਂ ਬਾਜ਼ਾਰ 'ਚ ਸਾਬਣ ਖਰੀਦਣ ਜਾਓ ਸਰ ਉਹ ਵੀ ਟੈਕਸ ਪੇ ਹੈ ਤੁਸੀਂ ਟੁੱਥਪੇਸਟ ਲੈਣ ਜਾਓ ਉਹ ਵੀ ਟੈਕਸ ਪੇ ਕਰਦੇ ਸਰ ਅਸੀਂ ਡਿਫਰੈਂਟ ਸਜੈਸ਼ਨ ਦੇ ਰਿਹਾ ਪਲੀਜ਼ ਬੋਲੋ ਬੋਲੋ ਸਰ ਬੋਲੋ ਆਈਡੀਅਲ ਸਿਚੁਏਸ਼ਨ 'ਚ ਸਾਰਿਆਂ ਨੂੰ ਵੈਕਸੀਨੇਸ਼ਨ ਫ੍ਰੀ ਹੋਣੀ ਚਾਹੀਦੀ ਕੋਈ ਦੋਰਾ ਨਹੀਂ ਹੈ ਬਟ ਦੋ ਹੀ ਚੀਜ਼ਾਂ ਹੋ ਸਕਦੀਆਂ ਜਾਂ ਕੋਵਿਡ ਟੈਕਸ ਲੱਗੇਗਾ ਜਿਹੜੇ ਲੋਕ ਟੈਕਸ ਪੇ ਕਰ ਰਹੇ ਹਨ ਉਹ ਥੋੜਾ 1% ਜਾਂ 2% ਹੋਰ ਟੈਕਸ ਪੇ ਕਰਨ ਤਾਂ ਕਿ ਇਹ ਮਨੀ ਕ੍ਰੀਏਟ ਕੀਤੀ ਜਾ ਸਕੇ ਜਿਹੜੀ ਸਰ ਫਿਰ ਮਹਾਮਾਰੀ ਨਾ ਕਹੀਏ ਨਾ ਡਾਕਟਰ ਬਾਲੀ ਮਾਫ ਕਰਨਾ ਮਹਾਮਾਰੀ ਨਾ ਕਹੀਏ ਆਪਾਂ ਫਿਰ ਆਪਾਂ ਇਹ ਕਹੀਏ ਕਾਰੋਬਾਰੀ ਹੈ ਇਹ ਕਰੋਨਾ ਕਾਰੋਬਾਰੀ ਹੈ ਸਰ ਸੋਰੀ ਡਾਕਟਰ ਬਾਲੀ ਕੇਪੀ ਸਿੰਘ ਜੀ ਮੇਰੀ ਗੱਲ ਸੁਣੋ ਮੈਂ ਸੁਜੈਸਟ ਕਰ ਰਿਹਾ ਕਿ ਜਿਹੜੇ ਸਾਡੇ ਸਾਰੇ ਜਿਹੜੇ ਲੋਕ ਹੈ ਜੇ ਆਯੁਸ਼ਮਾਨ ਭਾਰਤ ਕਾਰਡ ਜਿਹਨਾਂ ਕੋਲ ਹੈ ਐਸੇ ਹੀ ਸਾਡੇ ਡਿਫਰੈਂਟ ਸਟੇਟਸ ਆਪਣੀ ਆਪਣੀ ਸਟੇਟ ਦੇ ਪ੍ਰੋਗਰਾਮ ਹੈਗੇ ਆ ਪੰਜਾਬ ਵਿੱਚ ਵੀ ਹੈ ਆਂਧਰਾ ਪ੍ਰਦੇਸ਼ ਵੀ ਹੈ ਡਾਕਟਰ ਬਾਲੀ ਮੈਂ ਥੋੜਾ ਸੌਖਾ ਕਰ ਦੇਣਾ ਸਰ ਤੁਹਾਡੇ ਲਈ ਸਵਾਲ ਸੌਖਾ ਕਰ ਦੇਣਾ ਡਾਕਟਰ ਬਾਲੀ ਡਾਕਟਰ ਬਾਲੀ ਮੈਂ ਸਰ ਤੁਹਾਡੇ ਮੁਤਾਬਕ ਚੱਲ ਪੈਣਾ ਡਾਕਟਰ ਬਾਲੀ ਮੈਂ ਡਾਕਟਰਾਂ ਨੂੰ ਸਰ ਮਨਾ ਨਹੀਂ ਕਰ ਸਕਦਾ ਕੋਈ ਸਿਆਸਤਦਾਨ ਬੈਠਾ ਤਾਂ ਮੈਂ ਸਰ ਹੋਰ ਤਰੀਕੇ ਨਾਲ ਗੱਲ ਕਰਦਾ ਡਾਕਟਰ ਬਾਲੀ ਆਪਾਂ ਇੱਕ ਦੇਸ਼ ਇੱਕ ਟੈਕਸ ਦੀ ਗੱਲ ਕਰਦੇ ਤੁਸੀਂ ਟੈਕਸ ਦੀ ਗੱਲ ਕੀਤੀ ਹੈ ਇੱਕ ਦੇਸ਼ ਦੇ ਵਿੱਚ ਵੈਕਸੀਨ ਦੀ ਇੱਕ ਕੀਮਤ ਕਿਉਂ ਨਹੀਂ ਹੋ ਸਕਦੀ ਸੂਬਿਆਂ ਨੂੰ ਵੱਖ ਵੱਖ ਕੀਮਤਾਂ ਕਿਉਂ ਦਿੱਤੀਆਂ ਜਾ ਰਹੀਆਂ ਸਰ ਇਹਦੇ ਤੇ ਕਿਉਂ ਨਹੀਂ ਆ ਰਹੇ ਮੈਨੂੰ ਤੁਸੀਂ ਤਾਂ ਪਹੁੰਚਣ ਹੀ ਨਹੀਂ ਦਿੱਤਾ ਮੈਂ ਇਹ ਕਹਿ ਰਿਹਾ ਕਿ ਜਿਹੜੇ ਸਾਰੇ 55-60% ਲੋਕ ਹੈ ਜਿਹੜੇ ਇਹ ਸਾਰੀ ਸਕੀਮਾਂ ਦੇ ਅੰਡਰ ਕਵਰਡ ਹੈਗੇ ਆ ਉਹਨਾਂ ਨੂੰ ਤੁਸੀਂ ਵੈਕਸੀਨ ਫ੍ਰੀ ਦੇ ਦਿਓ ਔਰ ਬਾਕੀ ਸਾਰੀ ਕੰਟਰੀ ਦੇ ਜਿਹੜੇ ਬਾਕੀ ਲੋਕ ਰਹਿ ਜਾਂਦੇ ਆ ਇਰਰਿਸਪੈਕਟਿਵ ਆਫ ਫੈਕਟ ਕਿ ਉਹ ਤਾਮਿਲਨਾਡੂ ਤੋਂ ਹੋਗੇ ਆ ਜਾਂ ਅਗਰਤਲਾ ਤੋਂ ਹੋਗੇ ਜਾਂ ਜੇਐਂਡਕੇ ਤੋਂ ਹੋਗੇ ਉਹਨਾਂ ਦੀ ਇੱਕੋ ਪ੍ਰਾਈਸ ਹੋਣੀ ਚਾਹੀਦੀ ਇਹਦੇ ਵਾਸਤੇ ਦੋ ਪ੍ਰਾਈਸਿਸ ਨਹੀਂ ਹੋਣੀ ਚਾਹੀਦੀ ਔਰ ਉਹ ਮਿਨੀਮਲ ਪ੍ਰਾਈਸ ਹੋਣੀ ਚਾਹੀਦੀ 150 ਰੁਪਿਆ ਰੱਖ ਲਓ ਜਿਹੜੀ ਸਾਡੇ ਮਿਨੀਮਲ ਪ੍ਰਾਈਸ ਹੋਣੀ ਚਾਹੀਦੀ ਦੈਟ ਇਜ਼ ਮਾਈ ਸਜੈਸ਼ਨ ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਡਿਫਰੈਂਸ਼ੀਅਲ ਪ੍ਰਾਈਸ ਕਰੋ ਚਲੋ ਠੀਕ ਡਾਕਟਰ ਗਰਗ ਸਰ ਸੰਖੇਪ ਵਿੱਚ ਦੱਸ ਦਿਓ ਸਰ ਵੈਕਸੀਨ ਫ੍ਰੀ ਲੱਗਣੀ ਚਾਹੀਦੀ ਆ ਜਾਂ ਇੱਕ ਦੇਸ਼ ਦੇ ਵਿੱਚ ਇੱਕ ਵੈਕਸੀਨ ਦੀ ਕੀਮਤ ਹੋਣੀ ਚਾਹੀਦੀ ਹੈ ਕੀ ਤੁਹਾਡਾ ਸੁਝਾਅ ਕੀ ਸਰ ਸੰਖੇਪ ਵਿੱਚ ਦੱਸਿਓ ਡਾਕਟਰ ਗਰਗ ਦੇਖੋ ਇੱਕ ਤਾਂ ਇਹ ਹੈ ਵੀ ਇਹ ਨੈਸ਼ਨਲ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਦੇ ਅੰਡਰ ਹੋ ਰਿਹਾ ਹੈ ਇਹ ਵਿਸ਼ਵ ਮਹਾਮਾਰੀ ਹੈ ਇਹਦੇ 'ਚ ਇਹ ਠੀਕ ਹੈ ਡਿਫਰੈਂਸ਼ੀਅਲ ਹੋ ਸਕਦਾ ਜਿਵੇਂ ਡਾਕਟਰ ਬਾਲੀ ਜੀ ਨੇ ਕਿਹਾ ਕਿ ਜਿਹੜੇ ਬੰਦੇ ਅਫੋਰਡ ਕਰ ਸਕਦੇ ਨੇ ਜਾਂ ਕੋਈ ਦੂਜੇ ਨੇ ਉਹਨਾਂ ਨੂੰ ਕਰ ਦਿਓ ਵੀ ਇਹ ਇੰਨੇ ਰੁਪਏ 'ਚ 100 ਲੈਣਾ ਦੂਜਿਆਂ ਨੂੰ ਕੋਈ ਨਹੀਂ ਹੋਏਗਾ ਇਹ ਹੋ ਸਕਦਾ ਪਰ ਇੱਥੇ 35,000 ਕਰੋੜ ਰੁਪਇਆ ਕੁਐਸਚਨ ਇਜ਼ ਨੋਟ ਆਫ ਦੀ ਮਨੀ 35,000 ਕਰੋੜ ਰੁਪਇਆ ਇਸ ਬਜਟ 'ਚ ਵੈਕਸੀਨੇਸ਼ਨ ਵਾਸਤੇ ਰੱਖਿਆ ਉਹ 35,000 ਕਰੋੜ ਤਾਂ ਲੱਗਣਾ ਨਹੀਂ ਉਹਦੇ ਨਾਲ ਲਾ ਦਿਓ ਤੁਸੀਂ ਵੈਕਸੀਨੇਸ਼ਨ ਨੰਬਰ 1 ਨੰਬਰ 2 ਮੈਂ ਇਹ ਕਹਿਣਾ ਮੈਂ ਬਾਲੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਪੰਜਾਬ ਦੇ ਵਿੱਚ ਵੀ ਜੇ ਦੇਖ ਲਈਏ ਔਰ ਸੈਂਟਰ 'ਚ ਵੀ ਇਹੀ ਹੈ ਸਟੇਟਾਂ 'ਚ ਵੀ ਇਹੀ ਹੈ ਜਿਹੜਾ ਡਾਇਰੈਕਟ ਟੈਕਸ ਹੈ ਉਹ 70 ਰੁਪਈਏ ਪਰ ਹੈੱਡ ਹੈ ਜਿਹੜਾ ਇਨਡਾਇਰੈਕਟ ਟੈਕਸ ਹੈ ਉਹ 1900 ਰੁਪਈਏ ਪਰ ਹੈੱਡ ਹੈ ਇਨਡਾਇਰੈਕਟ ਟੈਕਸ ਆਪਾਂ ਸਾਰੇ ਦੇ ਸੋ ਟੈਕਸ ਪੇਅਰ ਕੌਣ ਹੈ ਜਿਹੜਾ ਵਿਚਾਰਾ ਝੌਂਪੜੀ 'ਚ ਬੈਠਾ ਉਹ ਵੀ ਟੈਕਸ ਪੇਅਰ ਹੈ ਇੱਕ ਬਿਸਕੁਟ ਦਾ ਪੈਕ ਖਰੀਦਦਾ ਪਾਰਲੇ ਦਾ 4 ਰੁਪਏ ਦਾ 5 ਰੁਪਏ ਦਾ ਉਹ ਵੀ ਟੈਕਸ ਪੇਅਰ ਹੈ ਸੋ ਟੈਕਸ ਪੇਅਰ ਭਾਵੇਂ ਨਾ ਕਹੀਏ ਅਸਲ ਉਹਨੂੰ ਤਾਂ ਹਿੱਸਾ ਮਿਲ ਨਹੀਂ ਰਿਹਾ ਰਾਦਰ ਉਹਨੂੰ ਉਹ ਹਿੱਸਾ ਨਹੀਂ ਮਿਲ ਰਿਹਾ ਜਿਹੜਾ ਉਹ ਜਿੰਨਾ ਉਹ ਟੈਕਸ ਦੇ ਰਿਹਾ ਸੋ ਸਾਡੀ ਲੋੜ ਕੀ ਹੈ ਮੈਂ 2-3 ਗੱਲਾਂ ਛੋਟੀਆਂ ਛੋਟੀਆਂ ਕਹਾਂਗਾ 1 ਨੈਸ਼ਨਲ ਇਮਿਊਨਾਈਜੇਸ਼ਨ ਪ੍ਰੋਗਰਾਮ 'ਚ ਪਾਇਆ ਜਾਵੇ ਹਰੇਕ ਨੂੰ ਵੈਕਸੀਨੇਸ਼ਨ ਫ੍ਰੀ ਦਿੱਤੀ ਜਾਵੇ ਜਿਹੜੇ ਪ੍ਰਾਈਵੇਟ ਕਲੀਨਿਕ ਨੇ ਉਹਨਾਂ ਨੂੰ ਵੀ ਫ੍ਰੀ ਦਿੱਤੀ ਜਾਵੇ ਕਿ ਉਹ ਪੈਸੇ ਉਹਦੇ ਨਹੀਂ ਚਾਰਜ ਕਰਨਗੇ ਸਰਵਿਸ ਦਾ ਚਾਰਜ ਫਿਕਸ ਕਰਨ ਜਾਵੇ ਵੀ ਇੰਨਾ ਚਾਰ ਤੁਸੀਂ ਸਰਵਿਸ ਦੇਣ ਦਾ ਲਓਗੇ ਕਿਉਂਕਿ ਉਹ ਜਿਹੜਾ ਆਫਟਰ ਉਹਨਾਂ ਦਾ ਕਲੀਨਿਕ ਚਲਾਉਣਾ ਉਹਨਾਂ ਨੇ ਇਸ ਤੋਂ ਅੱਗੇ ਜਿਹੜਾ ਹੈਗਾ
कि लोगों के विच इहदे बारे पहला पूरा प्रचार करना कि भई इहदे कोई नुकसान नहीं है, यह कहना कि इहदे नाल हट जूगा बिल्कुल नहीं, करोना नूं टोटल नहीं रोकता, यह भी दसना जरूरी है। मास्क क्यों पहनना, कहिंदे की कर लोड़ है मास्क पहनने की, बड़े तरह की आईया ने, कोई कहिंदा जी इह तां फस्ट डोज तों बाद करोना ही बहुत ज़्यादा होण लग गया, सारा गल एक्सप्लेन करनी जरूरी ने, चाहे टैक्नीकल फोरम ते करन, यह पोलीटिकली एक मैसेज देना पेगा, वह नहीं दिता जा रहा। जिहड़े इहदा विरोध करते हैं, मैं नहीं कहना किसी के विरोध में रोको, उन्होंने कहन भी साइंटिफिक फोरम से जाके जां तां इहनूं साबित कर दो, नहीं आ गल्लां करो बंद। ठीक ठीक ठीक, दो गल्लां नहीं हो सकदियां, ठीक, जंतर मंतर नाल नहीं ठीक होना, ठीक ठीक, प्रूव इट साइंटिफिकली। तो साइंटिफिक एटीट्यूड, गुड गवर्नेंस, बैटर प्लैनिंग, यह तिने असी कर दिए, पोलीटिकल विल यह हो जाएगा। और ये बाकी साहब ने ठीक कहा, भावें वह बंदे हुए ने, ਆਪਾਂ ਸਾਰੇ ਆਪਾਂ ਚਾਰ ਵੀ ਅਪੀਲ ਕਰ ਸਕਦੇ ਹਾਂ ਸਾਰੀ ਦੁਨੀਆ ਵੀ, ਇਹ ਵੀ ਭਾਈ ਰੱਬ ਦੇ ਵਾਸਤੇ ਆ ਕੋਵਿਡ ਦੇ ਵਾਸਤੇ ਤਾਂ ਨਾ ਤੁਸੀਂ ਆਪਦੀ ਇਹੀ ਜੀ ਘਟੀਆ ਸਿਆਸਤ ਕਰੋ, ਬਾਕੀ ਕਰੀ ਜਾਓ ਜਿਹੜਾ ਕਰਨਾ, ਇੱਥੇ ਤਾਂ ਇਕੱਠੇ ਹੋ ਜਾਓ, ਚਾਹੇ ਸਟੇਟ ਹੈ ਚਾਹੇ ਸੈਂਟਰ ਹੈ ਚਾਹੇ ਏਕ ਪਾਰਟੀ ਹੈ ਚਾਹੇ ਬੀ ਪਾਰਟੀ ਹੈ ਚਾਹੇ ਟੈਕਨੀਕਲ ਮੈਨ ਪਾਵਰ ਹੈ ਚਾਹੇ ਕੋਈ ਐਡਮਿਨਿਸਟ੍ਰੇਟਿਵ ਨੇ ਚਾਹੇ ਪੋਲੀਟੀਕਲ ਹੈ ਚਾਹੇ ਜੁਡੀਸ਼ਰੀ ਹੈ, ਸਾਰੇ ਇਕੱਠੇ ਹੋ ਜਾਓ, ਅੱਜ ਸਾਰੇ ਸਮਾਜ ਨੂੰ ਇਕੱਠਾ ਹੋਣ ਦੀ ਲੋੜ ਹੈ, ਇਕੱਠਾ ਹੋਣ ਦੀ ਲੋੜ ਹੈ। ਡਾਕਟਰ ਬੇਦੀ ਸਰ, ਕਾਲਾ ਬਜ਼ਾਰੀ ਕਿਵੇਂ ਰੋਕ ਸਕਦੀ ਹੈ ਸਰ? ਅਸੈਂਸ਼ੀਅਲ ਕਮਿਊਨਿਟੀ ਦੀ ਪਹਿਲਾਂ ਗੱਲ ਕੀਤੀ ਸੀਗੀ, ਅਸੈਂਸ਼ੀਅਲ ਕਮਿਊਨਿਟੀ ਸਰ, ਕਿਸਾਨ ਵੀ ਇਸ ਮੁੱਦੇ ਨੂੰ ਚੱਕ ਕੇ ਬੈਠੇ ਹੋਏ ਆ, ਮੈਂ ਉਸ ਮੁੱਦੇ ਵੱਲ ਨਹੀਂ ਜਾ ਰਿਹਾ, ਪਰ ਅਸੈਂਸ਼ੀਅਲ ਕਮਿਊਨਿਟੀ ਦੇ ਵਿਚਾਲੇ ਇਸ ਕਾਲਾ ਬਜ਼ਾਰੀ ਨੂੰ ਕਿਵੇਂ ਰੋਕਿਆ ਜਾ ਸਕਦਾ ਸਰ? ਆਕਸੀਜਨ ਸਿਲੰਡਰ ਸਰ, ਉਹ ਵੀ ਜ਼ਬਤ ਹੋ ਕੀਤੇ ਜਾ ਰਹੇ ਸਰ, ਪੁਲਿਸ ਲੈ ਕੇ ਜਾ ਰਹੀ ਸਰ ਆਕਸੀਜਨ ਸਿਲੰਡਰ ਸਰ, ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਸਰ ਜਦੋਂ ਮੈਂ ਜੰਮਿਆ। ਡਾਕਟਰ ਬੇਦੀ, ਇਹਦੇ 'ਚ ਕੋਈ ਜ਼ਿਆਦਾ ਰਾਕਟ ਸਾਇੰਸ ਨਹੀਂ ਹੈ, ਅਗਰ ਪਤਾ ਸੀਗਾ ਲੈਟ ਅਸ ਸੇ ਰੈਮਡੀਸਿਵਿਰ ਜਾਂ ਆਕਸੀਜਨ ਜਾਂ ਇਹੋ ਜਿਹੀਆਂ ਜਿਹੜੀਆਂ ਬਲੈਕ ਮਾਰਕੀਟ ਵਿੱਚ ਦਵਾਈਆਂ ਜਿਹੜੀਆਂ ਹੋ ਰਹੀਆਂ ਨੇ, ਪਤਾ ਹੈ ਕਿ ਪ੍ਰੋਡਕਸ਼ਨ ਕਿੱਥੋਂ ਹੋ ਰਹੀ ਹੈ, ਇੱਕ ਪ੍ਰੋਟੋਕਾਲ ਬਣਾਉਣ, ਅਗਰ ਅਸੀਂ ਚੰਡੀਗੜ੍ਹ ਦਾ ਇੱਕ ਮਾਡਲ ਲੈ ਕੇ ਚੱਲੀਏ ਐਜ਼ ਅ ਐਗਜ਼ਾਮਪਲ, ਸੋ ਇੱਥੇ ਇੱਕ ਕਮੇਟੀ ਬਣਾਈ ਜਾਇਆ ਜਿੱਥੇ ਕਿ ਪ੍ਰਾਈਵੇਟ ਕਾਰਪੋਰੇਟ ਹਸਪੀਟਲ, PGI, 32 ਮੈਡੀਕਲ ਕਾਲਜਿਸ, ਇਸ ਤਰ੍ਹਾਂ ਹੀ ਬਾਕੀ ਜਗ੍ਹਾ ਵੀ ਇਹੋ ਜਿਹੇ ਸੰਸਥਾਵਾਂ ਨੇ, ਉਹਨਾਂ ਦੀ ਬਣਾਈ ਜਾਏ ਕਿ ਪ੍ਰੋਟੋਕਾਲ ਬਣਾਇਆ ਜਾਏ ਜਿਹਦੇ ਵਿੱਚ ਦੱਸਿਆ ਜਾਏ ਕਿ ਇਹ ਮਰੀਜ਼ਾਂ ਨੂੰ ਇਸ ਇਸ ਸਟੇਜ ਦੇ ਵਿੱਚ ਰੈਮਡੀਸਿਵਿਰ ਜਾਂ ਇਹੋ ਜਿਹੀਆਂ ਦਵਾਈਆਂ ਜਾਂ ਆਕਸੀਜਨ ਲੱਗੇਗੀ। ਜਦੋਂ ਇਹ ਪਤਾ ਹੈਗਾ ਕਿ ਵੀ ਇਹ 10 ਫੈਸਿਲਿਟੀਜ਼ ਹੈਗੀਆਂ ਇੱਕ ਸ਼ਹਿਰ ਦੇ ਵਿੱਚ, ਤੇ ਇਹ ਪੇਸ਼ੈਂਟ ਸੈਂਟ੍ਰਿਕ ਹੋਣੀ ਚਾਹੀਦੀ ਹੈ। ਅਗਰ ਲੈਟ ਅਸ ਸੇ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਵੀ 4 ਮਰੀਜ਼ ਨੇ ਜੋ ਉਸ ਦਾਇਰੇ ਵਿੱਚ ਆਉਂਦੇ ਨੇ ਜਿਹੜੇ ਕਿ ਜਿਹਨੂੰ ਰੈਮਡੀਸਿਵਿਰ ਦੀ ਲੋੜ ਹੈ, ਤੇ ਉਹ ਉਸ ਕਮੇਟੀ ਵਿੱਚ ਉਹ ਸੈਂਟਰਲਾਈਜ਼ ਏਜੰਸੀ ਜਿਹੜੀ ਗਵਰਨਮੈਂਟ ਨੇ ਤੈਅ ਕੀਤੀ ਹੋਈ ਹੈ ਉੱਥੇ ਉਹ ਰਿਕੁਜ਼ੀਸ਼ਨ ਦੇਣ, ਉੱਥੋਂ ਉਹ ਫਿਕਸਡ ਪ੍ਰਾਈਸ ਦੇ ਉੱਤੇ ਚੀਜ਼ਾਂ ਲੈਣ। ਕਿਉਂ ਲੋਕੀ ਮਰਦੇ ਪਏ ਨੇ, ਕਿੰਨੇ ਕਿੰਨੇ ਘੰਟੇ ਬਰਬਾਦ ਕਰਦੇ ਪਏ, ਬਲੈਕ ਮਾਰਕੀਟਿੰਗ ਹੋ ਰਹੀ ਹੈ, ਇਹ ਦਿਸ ਇਜ਼ ਨਾਟ ਗੁੱਡ ਗਵਰਨੈਂਸ। ਮੈਂ ਉਹੀ ਉੱਥੇ ਦੁਬਾਰਾ ਆ ਰਿਹਾ, ਇਹ ਇੰਡੀਆ ਚ ਇਟ ਇਜ਼ ਸੌਰੀ ਟੂ ਸੇ ਦੈਟ, ਮਗਰ ਡਾਕਟਰ ਬਾਲੀ ਸ਼ਾਹ ਫਿਰ ਮੇਰੇ ਤੋਂ ਇਸ ਗੱਲ ਤੇ ਡਿਫਰ ਕਰਨਗੇ, ਅੱਜ ਦੇ ਦਿਨ ਵਿੱਚ ਇੰਡੀਆ ਵਿੱਚ ਸਰ ਵਾਇਰਸ ਤੋਂ ਘੱਟ ਲੋਕੀ ਮਰਨਗੇ, ਮਿਸਮੈਨੇਜਮੈਂਟ ਤੋਂ ਲੋਕੀ ਜ਼ਿਆਦਾ ਮਰਨਗੇ। ਠੀਕ ਹੈ ਡਾਕਟਰ, ਇਹਦੀ ਅਕਾਊਂਟੇਬਿਲਟੀ ਹੋਣੀ ਚਾਹੀਦੀ। ਠੀਕ ਠੀਕ ਹੈ ਡਾਕਟਰ ਦੀਪ ਜੀ, ਇੱਕ ਆਖਰੀ ਸਵਾਲ ਸਰ। ਸਰ ਜਦੋਂ ਕੋਈ ਤਰਾਸਦੀ ਹੁੰਦੀ ਹੈ, ਮਹਾਮਾਰੀ ਹੁੰਦੀ ਹੈ ਸਰ, ਉਦੋਂ ਅਸੀਂ ਦਿਲ ਖੋਲਦੇ ਹਾਂ ਕਿ ਅਸੀਂ ਲੋਕਾਂ ਦੀ ਮਦਦ ਕਰੀਏ ਸਰ, ਪਰ ਕੁਝ ਲੋਕ ਹੈ ਸਰ ਜਿਹੜੀਆਂ ਜਿਨ੍ਹਾਂ ਨੂੰ ਕਾਲੀਆਂ ਪੇਡਾਂ, ਬਲੈਕ ਸ਼ੀਪ ਤੁਸੀਂ ਜੋ ਮਰਜ਼ੀ ਕਹਿ ਲਓ ਸਰ, ਉਹ ਪੈਸਾ ਕਮਾਉਣ 'ਚ ਲੱਗੀਆਂ ਹੋਈਆਂ ਸਰ। ਐਂਬੂਲੈਂਸ ਦਾ ਕਿਰਾਇਆ 5 ਕਿਲੋਮੀਟਰ ਹੈ ਸਰ, 22,000 ਰੁਪਇਆ, ਬੈਲੀ 1,000 ਰੁਪਇਆ, 22,000 ਕਿਲੋਮੀਟਰ ਦਾ ਸਰ ਮੰਗਿਆ ਜਾ ਰਿਹਾ। ਡਾਕਟਰ ਦੀਪਤੀ ਸਰ, ਇਹਨਾਂ ਨੂੰ ਕੰਟਰੋਲ ਕਿਵੇਂ ਕੀਤਾ ਜਾਊਗਾ ਸਰ? ਲੋਕ ਬਹੁਤ ਪਰੇਸ਼ਾਨ ਆ, ਮੈਂ ਲੋਕਾਂ ਦੀ ਗੱਲ ਕਰ ਰਿਹਾ। ਡਾਕਟਰ ਦੀਪਤੀ ਤੁਸੀਂ ਕਮਿਊਨਿਟੀ ਦੀ ਗੱਲ ਕਰਦੇ ਹੋ ਵਾਰ ਵਾਰ। ਨਹੀਂ ਜੀ, ਬਿਲਕੁਲ ਸਹੀ ਗੱਲ ਹੈਗੀ ਜੀ। ਦੇਖੋ ਮਤਲਬ ਕਿ ਤੁਸੀਂ ਕਾਲੀਆਂ ਪੇਡਾਂ ਕਹੋ ਚਾਹੇ ਕੁਛ ਕਰੋ, ਗੱਲ ਬੇਦੀ ਸਾਹਿਬ ਦੀ ਹੈਗੀ ਹੈ ਜਿਹੜੀ ਗਵਰਨੈਂਸ ਵਾਲੀ, ਉਹ ਤਾਂ ਇੱਕ ਹੈਗੀ ਹੈ ਬੜੀ ਇੰਪੋਰਟੈਂਟ ਗੱਲ ਹੈਗੀ ਹੈ। ਇਹ ਸਾਰਾ ਕੁਝ ਅਨਪਲਾਨਿੰਗ ਦੇ ਵਿੱਚ ਹੁੰਦਾ ਹੈਗਾ। ਮੈਂ ਕਹਿੰਦਾ ਜਦੋਂ ਇੱਕ ਜਾਮ ਲੱਗ ਜਾਂਦਾ ਹੈ ਕਿਤੇ ਸੜਕ 'ਤੇ, ਇੱਕ ਗੱਡੀ ਜਿਹੜੀ ਹੈ ਉਹਦੇ ਕਰਕੇ ਜਾਮ ਲੱਗਦਾ ਹੈਗਾ, ਫਿਰ ਉਹ ਜਾਮ ਖੁੱਲ੍ਹਣ 'ਚ 12-12 ਘੰਟੇ ਲੱਗ ਜਾਂਦੇ ਆ, ਕਈ ਵਾਰੀ 1-1 ਦਿਨ ਵੀ ਲੱਗ ਜਾਂਦਾ ਹੈਗਾ। ਇਹ ਇਸ ਤਰੀਕੇ ਇੱਕ ਮਿਸਮੈਨੇਜ ਦਾ ਜਾਮ ਲੱਗਿਆ ਹੋਇਆ, ਅਤੇ ਇਹਨੂੰ ਟਾਈਮ ਲੱਗੂਗਾ। ਦੂਸਰੀ ਗੱਲ ਜਿਹੜੀ ਹੈਗੀ ਹੈ ਬਹੁਤ ਇੰਪੋਰਟੈਂਟ ਹੈਗੀ ਹੈ ਕਮਿਊਨਿਟੀ ਵਾਸਤੇ, ਉਹ ਹੈਗੀ ਹੈ ਜਾਣਕਾਰੀ, ਅਵੇਅਰਨੈਸ। ਤੁਸੀਂ ਦੇਖੋ ਹੈਲਥ ਐਜੂਕੇਸ਼ਨ ਕਿਤੇ ਵੀ ਨਹੀਂ ਹੈਗੀ, ਸ਼ੁਰੂ ਤੋਂ ਲੈ ਕੇ ਪਿਛਲੇ ਸਾਲ ਤੋਂ ਮੈਂ ਜੇ ਕਹਾਂ ਹੁਣ ਤੱਕ ਵੀ ਇਹ ਕਿਹਨੂੰ ਦਵਾਈ ਚਾਹੀਦੀ ਹੈ, ਅਸੀਂ ਐਜੂਕੇਟ ਨਹੀਂ ਕੀਤਾ। ਇਹ ਡਾਕਟਰਾਂ ਨੂੰ ਐਜੂਕੇਟ ਕਰਨ ਦੀ ਗੱਲ ਕਰ ਰਹੇ ਨੇ, ਲੋਕਾਂ ਨੂੰ ਐਜੂਕੇਟ ਕਰਨ ਦੀ ਲੋੜ ਹੈਗੀ ਹੈ ਵੀ ਤੁਹਾਡੀ ਆਕਸੀਜਨ ਕਿੰਨੇ ਲੈਵਲ 'ਤੇ ਹੋਊਗੀ ਤਾਂ ਤੁਹਾਨੂੰ ਮਤਲਬ ਕਿ ਆਕਸੀਜਨ ਦੀ ਲੋੜ ਪਊਗੀ। ਉਵੇਂ ਹੀ ਮਤਲਬ ਕਿ ਵੈਕਸੀਨ ਦੀ ਗੱਲ ਹੈਗੀ ਹੈ ਵੀ ਤੁਸੀਂ ਇਹ ਗੱਲ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਹੋਏ, ਅਸੀਂ ਇੱਕ ਬਹੁਤ ਵੱਡਾ ਬੈਨਰ ਜ਼ਰੂਰ ਬਣਾਉਣਾ ਚਾਹੁੰਦੇ ਹਾਂ, ਹੈਡਲਾਈਨ ਲੈਣਾ ਚਾਹੁੰਦੇ ਹਾਂ ਕਿ ਦੁਨੀਆ ਦਾ ਸਭ ਤੋਂ ਵੱਡਾ ਟੀਕਾਕਰਨ ਅਭਿਆਨ ਵੀ ਅਸੀਂ ਕਰ ਬਣਾ ਰਹੇ ਹਾਂ। ਉਹਦੇ ਵਿੱਚ ਸ਼ਾਮਿਲ ਕਰਨ ਦੇ ਵਾਸਤੇ ਤੁਸੀਂ ਕਿਹਾ ਵੀ 80 ਲੱਖ ਲੋਕਾਂ ਨੇ ਕੱਲ੍ਹ ਮਤਲਬ ਕਿ ਉਹ ਜਿਹੜਾ ਸੀਗਾ ਉਹ ਕਰਤਾ ਕ੍ਰੈਸ਼ ਹੋ ਗਿਆ। 80 ਲੱਖ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੇ, ਅਸੀਂ 135 ਕਰੋੜ ਦੀ ਆਬਾਦੀ ਹੈਗੇ ਹਾਂ, ਪਰ ਉਹ ਪਲੈਨਿੰਗ ਕਰਕੇ ਅਸੀਂ ਸਿਰਫ 2 ਸਾਈਟ ਹੀ ਖੋਲ੍ਹੀਆਂ ਹੈਗੀਆਂ ਨੇ, ਤਾਂ ਉਹ ਸਾਰੀ ਪਲੈਨਿੰਗ ਪਲੱਸ ਐਜੂਕੇਸ਼ਨ।
ਤੁਹਾਨੂੰ ਦੱਸਣ ਦੀ ਲੋੜ ਹੈਗੀ ਹੈ ਵੀ ਤੁਹਾਨੂੰ ਫਿਲਹਾਲ ਅਜੇ ਲੋੜ ਨਹੀਂ ਹੈਗੀ ਹੈ, ਤੁਸੀਂ ਵੇਟ ਕਰ ਸਕਦੇ ਹੈਗੇ ਹੋ। ਇੱਕ ਮੈਪ ਬਣਾਉਣਾ ਚਾਹੀਦਾ ਸੀਗਾ, ਰੋਡ ਮੈਪ ਵੀ ਕਿਵੇਂ ਕਿਵੇਂ ਇਹਦੇ 'ਚ ਐਂਟਰ ਕਰਨਾ ਹੈਗਾ। ਠੀਕ, ਪਹਿਲਾ ਸਟੇਜ ਮਸਲਾ ਸਰ ਇਹੀ ਹੈ ਨਾ, ਅਸੀਂ ਰੋਡ ਮੈਪ ਨਹੀਂ ਬਣਾਉਂਦੇ, ਅਸੀਂ ਐਪ ਬਣਾਉਂਦੇ ਹਾਂ, ਇਕੱਲੀ ਦਿੱਕਤ ਹੀ ਹੈ ਸਰ। ਡਾਕਟਰ ਬਾਲੀ ਇੱਕ ਆਖਰੀ ਸਵਾਲ ਤਾਂ ਸਰ ਤੁਹਾਨੂੰ ਤਾਕੀਦ ਕਰਨਾ ਚਾਹੁੰਦਾ ਸਰ ਇਸ ਮੰਚ ਤੋਂ। ਡਾਕਟਰ ਬਾਲੀ ਤੁਹਾਡੇ ਵੱਡੇ ਵੱਡੇ ਡਾਕਟਰਸ ਨਾਲ ਕੰਟੈਕਟ ਹੈ, ਉਹਨਾਂ ਦੇ ਜ਼ਰੀਏ ਸਰ ਉਹਨਾਂ ਦੇ ਰਾਏ ਮਸ਼ਵਰਾ ਲੈ ਕੇ, ਜਿਵੇਂ ਇਹ ਡਾਕਟਰਸ ਵੀ ਦੱਸ ਰਹੇ ਆ, ਸਾਰਿਆਂ ਦਾ ਰਾਏ ਮਸ਼ਵਰਾ ਕਲੈਕਟ ਕਰਕੇ ਸਰ ਮੈਨੂੰ ਲੱਗਦਾ ਸਾਰਿਆਂ ਨੂੰ ਇੱਕ ਚਿੱਠੀ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਤੱਕ ਪਹੁੰਚਣੀ ਕਰਨੀ ਚਾਹੀਦੀ ਹੈ ਕਿ ਸਾਨੂੰ ਇਹ ਸਿਸਟਮ ਅਡਾਪਟ ਕਰਨਾ ਚਾਹੀਦਾ ਹੈ ਪੋਲਿਟਿਕਸ ਤੋਂ ਉੱਪਰ ਉੱਠ ਕੇ। ਸਰ ਡਾਕਟਰ ਬਾਲੀ ਪੋਲਿਟਿਕਸ ਨੂੰ ਬਿਲਕੁਲ ਆਊਟ ਰੱਖਿਆ, ਮੈਂ ਅੱਜ ਪੋਲਿਟਿਕਸ ਨੂੰ ਸੱਦਿਆ ਵੀ ਨਹੀਂ ਸਰ, ਪੋਲੀਟੀਕਲ ਬੰਦਿਆਂ ਨੂੰ ਕਿਸੇ ਨੂੰ ਨਹੀਂ ਸੱਦਿਆ। ਡਾਕਟਰ ਬਾਲੀ ਮੈਂ ਤੁਹਾਡੇ ਤੋਂ ਬਿਲਕੁਲ ਸਹਿਮਤ ਹਾਂ ਕਿ ਸਾਰਿਆਂ ਲੋਕਾਂ ਨੂੰ ਡਾਕਟਰ ਪਿਆਰੇ ਲਾਲ ਗਰਗ ਨੇ ਵੀ ਬੜੀ ਅੱਛੀ ਗੱਲ ਕਹੀ ਕਿ ਇਹ ਇੱਕ ਸੋਸ਼ਲ ਮੂਵਮੈਂਟ ਹੈ, ਇਹਨੂੰ ਸਾਰਿਆਂ ਲੋਕਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਬਟ ਮੈਂ ਤੁਹਾਡੇ ਤੋਂ ਇਸ ਗੱਲ ਤੇ ਸਹਿਮਤ ਨਹੀਂ ਹੈਗਾ ਕਿ ਸਾਨੂੰ ਪ੍ਰਾਈਮ ਮਿਨਿਸਟਰ ਆਨਰੇਬਲ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖਣੀ ਚਾਹੀਦੀ ਹੈ। ਡਾਕਟਰ ਹਰਸ਼ਵਰਧਨ ਨੂੰ ਲਿਖ ਦਿਓ ਸਰ, ਡਾਕਟਰ ਬਾਲੀ ਡਾਕਟਰ ਹਰਸ਼ਵਰਧਨ ਨੂੰ ਲਿਖ ਦਿਓ, ਉਹ ਉਹਨਾਂ ਤੇ ਬੜੀ ਜ਼ਿੰਮੇਵਾਰੀ ਹੈ ਸਰ। ਗਿਵ ਮੀ 30 ਸੈਕਿੰਡ। ਬੋਲੋ ਬੋਲੋ ਸਰ ਬੋਲੋ। ਆਈ ਥਿੰਕ ਦ ਪ੍ਰੋਬਲਮ ਓਯੂ ਹੈ ਕਿ ਅਸੀਂ ਨੂੰ ਡੀਸੈਂਟਰਲਾਈਜ਼ ਕਰਨ ਦੀ ਜ਼ਰੂਰਤ ਹੈ। ਇੱਥੇ ਚਾਹੇ ਉਹ ਡੀਸੀ ਹੋਏ, ਚਾਹੇ ਉਹ ਚੀਫ ਮੈਡੀਕਲ ਆਫੀਸਰ ਹੋਏ ਲੋਕਲ ਏਰੀਆ ਦਾ, ਜਿੰਨਾ ਅਸੀਂ ਸੈਂਟਰਲਾਈਜ਼ ਕਰਾਂਗੇ ਉਨੀ ਸਾਡੀ ਪ੍ਰੋਬਲਮ ਵਧਣਗੀ। ਸਾਡੀ ਕੰਟਰੀ ਦੀ ਮੇਜਰ ਪ੍ਰੋਬਲਮ ਸੈਂਟਰਲਾਈਜ਼ੇਸ਼ਨ, ਇਹਨੂੰ ਅਸੀਂ ਅਗਰ ਐਪਲੀਕੇਬਲ ਕਰਨਾ ਹੈ ਵਿਦ ਦੀ ਹੈਲਪ ਆਫ ਟੈਕਨੋਲੋਜੀ, ਸਾਨੂੰ ਸਾਰੀ ਪਲੈਨਿੰਗ ਨੂੰ ਡੀਸੈਂਟਰਲਾਈਜ਼ ਕਰਨਾ ਪਏਗਾ। ਤੁਸੀਂ ਡਾਕਟਰ ਬਾਲੀ ਇਹ ਮੰਨਦੇ ਹੋ ਕਿ ਹੁਣ ਹੁਣ ਕੇਂਦਰੀ, ਤੁਸੀਂ ਡਾਕਟਰ ਬਾਲੀ ਇਹ ਮੰਨਦੇ ਹੋ ਕਿ ਡੀਸੈਂਟਰਲਾਈਜ਼ੇਸ਼ਨ ਅਸੀਂ ਨਹੀਂ ਹੈਗੇ ਇਸ ਵਕਤ, ਸਥਿਤੀ ਇਹ ਹੈ, ਤੁਸੀਂ ਇਹ ਐਡਮਿਟ ਕਰਦੇ ਹੋ ਡਾਕਟਰ ਬਾਲੀ, ਜਿਹਦੇ ਕਰਕੇ ਦਿੱਕਤ ਹੈ? ਮੈਂ ਡਾਕਟਰ ਬੇਦੀ ਨੂੰ ਵੀ ਪਹਿਲੇ ਕਿਹਾ, ਮੈਂ ਤੁਹਾਨੂੰ ਵੀ ਕਹਾਂਗਾ ਕਿ ਆਈ ਪ੍ਰਿਜ਼ਿਊਮ ਆਵਰ ਸਿਸਟਮ ਹੈਜ਼ ਬੀਨ ਐਕਸਪੋਜ਼ਡ। ਆਈ ਐਮ ਗੋਇੰਗ ਫਰਮ ਦੈਟ ਪੁਆਇੰਟ। ਬਟ ਵੀ ਕੈਨਟ, ਕੀ ਅਸੀਂ ਉਹਦੇ ਬਾਰੇ ਚ ਰਿਵਿਊ ਨਹੀਂ ਕਰਦੇ ਰਹਾਂਗੇ? ਪ੍ਰਧਾਨ ਮੰਤਰੀ ਕੋਲ ਨਹੀਂ ਹੈਗਾ ਹੱਲ, ਤੁਸੀਂ ਕਹਿ ਰਹੇ ਹੋ ਉਹਨਾਂ ਤੱਕ ਨਹੀਂ ਜਾਣਾ ਚਾਹੀਦਾ, ਕਿਹਦੇ ਕੋਲ ਹੱਲ ਡਾਕਟਰ ਵਾਲੀ? ਮੇਰੀ ਰਾਏ ਇਹ ਹੈ ਕਿ ਇਹ ਜਿਹੜੀ ਪਾਲਿਸੀ ਬਣੇਗੀ ਉਹਦੇ ਵਿੱਚ ਫੈਡਰਲ ਸਿਸਟਮ ਹੈ ਸਾਡਾ, ਸਾਨੂੰ ਸਟੇਟਸ ਨੂੰ ਇਕੁਅਲ ਪਾਰਟਨਰ ਬਣਾਉਣਾ ਚਾਹੀਦਾ। ਸਟੇਟ ਦੇ ਬੜੀ ਹੁੰਦੀ ਹੈ, ਹੈਲਥ ਯੂਜ਼ ਟੂ ਬੀ ਅ ਸਟੇਟ ਸਬਜੈਕਟ, ਔਰ ਉਹਦੇ ਵਿੱਚ ਚਾਹੇ ਉਹ ਐਡਮਿਨਿਸਟ੍ਰੇਟਿਵ ਆਫੀਸਰਸ ਹਨ, ਚਾਹੇ ਜਿਸ ਤਰ੍ਹਾਂ ਡਾਕਟਰ ਬੇਦੀ ਨੇ ਕਿਹਾ ਕਿ ਸਾਡੇ ਮੈਡੀਕਲ ਆਫੀਸਰਸ ਹੈਗੇ, ਇਹਨਾਂ ਸਾਰਿਆਂ ਨੂੰ ਲੋਕਲ ਲੈਵਲ ਤੇ, ਹਰ ਇੱਕ ਡਿਸਟ੍ਰਿਕਟ ਲੈਵਲ ਤੇ ਇੱਕ ਆਪਣਾ ਪ੍ਰੋਗਰਾਮ ਬਣਾਉਣਾ। ਚਲੋ ਬਹੁਤ ਬਹੁਤ ਧੰਨਵਾਦ ਡਾਕਟਰ ਬਾਲੀ, ਮੈਂ ਇਸ ਤੁਹਾਡੇ ਆਰਗੂਮੈਂਟ ਦਾ ਸਰ ਸਵਾਗਤ ਕਰਦਾ, ਅਤੇ ਜੇ ਤੁਸੀਂ ਗੱਲ ਕੀਤੀ ਹੈ ਕਿ ਸੰਘੀ ਢਾਂਚੇ ਨੂੰ ਮਜ਼ਬੂਤ ਕਰਨਾ ਚਾਹੀਦਾ ਸਰ, ਮੈਂ ਉਹਦਾ ਵੀ ਸਵਾਗਤ ਕਰਦਾ ਡਾਕਟਰ ਬਾਲੀ, ਚਾਹੇ ਤੁਸੀਂ ਇਹ ਕਹਿ ਦਿੱਤਾ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖਣ ਦਾ ਕੁਛ ਨਹੀਂ ਹੋਣਾਗਾ, ਪਰ ਜਿਹੜਾ ਤੁਸੀਂ ਪੁਆਇੰਟ ਇਹ ਚੁੱਕਿਆ ਸਰ, ਇਹ ਸਰ ਸਾਨੂੰ ਉਹ ਰਸਤਾ ਨਹੀਂ ਬਣਾਉਣਾ ਚਾਹੀਦਾ ਜੋ ਠੀਕ ਹੈ ਸਰ, ਮੈਂ ਉਹ ਮਨ ਦੀਆਂ ਗੱਲਾਂ ਕਰਦੇ ਸਰ, ਮੈਂ ਦਿਲ ਦੀ ਗੱਲ ਕਰ ਜਾਣਾ ਕਰੀ। ਬਹੁਤ ਧੰਨਵਾਦ ਡਾਕਟਰ ਬਾਲੀ ਤੁਹਾਡਾ, ਡਾਕਟਰ ਸ਼ਾਮ ਸਿੰਘ ਦੀਪਤੀ ਤੁਹਾਡਾ ਵੀ ਬਹੁਤ ਧੰਨਵਾਦ, ਡਾਕਟਰ ਬੇਦੀ ਤੁਹਾਡਾ ਵੀ ਧੰਨਵਾਦ, ਡਾਕਟਰ ਗਰਗ ਤੁਹਾਡਾ ਵੀ ਬਹੁਤ ਧੰਨਵਾਦ। ਟੀਕੇ ਦੀ ਟੈਨਸ਼ਨ ਕਿਉਂ, ਮੈਂ ਕੋਸ਼ਿਸ਼ ਕੀਤੀ ਹੈ ਕਿ ਟੈਨਸ਼ਨ ਤੁਹਾਡੀ ਦੂਰ ਹੋਵੇ, ਜਾਗਰੂਕ ਹੋਵੋ, ਸਟ੍ਰੈਸ ਲੈ ਕੇ ਕੁਛ ਨਹੀਂ ਹੋਣਾ, ਸਟ੍ਰੈਸ ਲੈ ਕੇ ਹੋਰ ਬਿਮਾਰੀਆਂ ਲੱਗਣਗੀਆਂ, ਤੁਹਾਡਾ ਤੁਸੀਂ ਮੋਟੇ ਵੀ ਹੋ ਜਾਓਗੇ, ਮੈਂ ਟੈਕਨੀਕਲ ਟਰਮਸ ਨਹੀਂ ਬੋਲਦਾ ਗਾ, ਕਿਹਦੇ ਕਾਰਨ ਤੁਹਾਡਾ ਜਿਹੜਾ ਮੋਟਾਪਾ ਵੱਧਦਾ, ਇਕੱਲੇ ਖਾਣ ਪੀਣ ਨਾਲ ਨਹੀਂ ਵੱਧਦਾ ਗਾ, ਤਣਾਅ ਲੈ ਕੇ ਵੀ ਮੋਟਾਪਾ ਵੱਧਦਾ, ਇਸ ਲਈ ਬਚੋ, ਬਿਮਾਰੀਆਂ ਤੋਂ ਪਾਸੇ ਰਹੋ, ਅਤੇ ਆਪਦੇ ਆਪ ਨੂੰ ਜਾਗਰੂਕ ਰੱਖੋ, ਜਿਹੜੀਆਂ ਸਰਕਾਰਾਂ ਪੋਲਿਸੀਜ਼ ਬਣਾਉਂਦੀਆਂ ਪਈਆਂ ਧਿਆਨ ਰੱਖੋ, ਪੋਲਿਸੀਜ਼ ਤੁਹਾਡੇ ਲਈ ਕਿੰਨੀਆਂ ਫਾਇਦੇਮੰਦ ਹੈ, ਤੁਸੀਂ ਸਾਰਿਆਂ ਨੇ ਸਰਕਾਰਾਂ ਨੂੰ ਪੈਸੇ ਦਿੱਤੇ ਹੋਏ ਆ, ਸਰਕਾਰਾਂ ਤੋਂ ਤੁਹਾਡੀਆਂ ਉਮੀਦਾਂ ਹੈਗੀਆਂ, ਅਤੇ ਇਹ ਪੈਂਡੈਮਿਕ ਦਾ ਦੌਰ ਹੈ, ਟੈਨਸ਼ਨ ਲੈ ਕੇ ਕੁਛ ਨਹੀਂ ਹੋਣਾ ਗਾ, ਅਤੇ ਆਪਦੇ ਆਪ ਨੂੰ ਤੁਸੀਂ ਅਵੇਅਰ ਰੱਖੋ, ਜਾਗਰੂਕ ਕਰੋ, ਮਾਸਕ ਪਾਓ, ਸੋਸ਼ਲ ਡਿਸਟੈਂਸਿੰਗ ਦੀ ਪਾਲਣਾ ਕਰੋ, ਜੋ ਮੈਡੀਕਲ ਸਾਇੰਸ ਕਹਿੰਦੀ ਹੈ, ਮੈਂ ਪੋਲੀਟੀਕਲ ਸਾਇੰਸ ਦੀ ਗੱਲ ਨਹੀਂ ਕਰਦਾ ਗਾ, ਪਰ ਹੈਲਥ ਦਾ ਜੇ ਬਜਟ ਘੱਟ ਹੈ ਤਾਂ ਹੈਲਥ ਦੇ ਵਿਚਾਲੇ ਵਿਲ ਵੀ ਘੱਟ ਹੈ, ਕਹਿੰਦੀ ਵਿਲ ਘੱਟ ਹੈ, ਇਸ ਪੈਨਲ ਨੇ ਤੁਹਾਨੂੰ ਸਭ ਕੁਝ ਦੱਸ ਦਿੱਤਾ। ਬਹੁਤ ਧੰਨਵਾਦ।